राधा स्वामी बाबा जी, सुरत और शब्द विच कुछ समझना चाहते जी बाबा जी। बेटा है तो असल सारा कुछ ही एक, ठीक है ना, मगर सानू समझाने वास्ते क्योंकि आप शरीर के दायरे विच हैं, इस करके सानू समझाने वास्ते दसिया जाता है कि जिहड़ी साडी सुरत है, साडी कॉन्शियसनेस है, उन्हों आपां उस रब्बी ताकत दे नाल जोड़ना है जिस रब्बी ताकत ने सारी सृष्टि नू पैदा किया, ठीक है ना। एक्चुअली वह रब्बी ताकत है ही रब, फर्क नहीं गा, तिन्ना विच कोई फर्क नहीं गा। जिवें बाणी च आपां सुणदे आ ना, आत्म में राम, राम में आत्म, चीनस गुर विचार, कि आत्मा विच परमात्मा है, परमात्मा विच आत्मा है, मगर इस भेद नू कोई जान नहीं पाया। सो अगर असल विच तां सारियां चीज़ां एक है, मगर सानू समझाने वास्ते उन्होंने अलग अलग किया भी है कि सुरत नू शब्द दे नाल जोड़ना हैगा, तां ही अपना पार उतारा होगा। बाबा जी धुन, धुन तो है ही शब्द बेटा, ठीक है बाबा जी। बाबा जी रस्ते दे विच जदों सानू कोई मंगण वाला मिलता है तो असीं उन्हूं दे सकते हैं कुछ? हाँ, आपां नू सोचना नहीं चाहिए, ठीक है, ठीक है ना, मगर नाल थोड़ा जिहा ध्यान रखो कि वो गलत इस्तेमाल ना करे, नहीं तो आपां भी उहदा हिस्सा बन जाएंगे बेटा। हुण जे आपां देखो किसी मंगण वाले नू दिता, वैसे तो साडा तो इहो जिहा होना चाहिए ध्यान कि आपां सारिआं नू देईए, वंड के छकीए, हाँ जी वंड के छक, ठीक है ना। मगर जे आपां उहनू दिता, उहने जाके शराब पी ली, शराब पी के अपनी बीवी नू कुटिया, हाँ जी, फिर तो आपां भी हिस्सेदार हो गए ना, इसी करके डर लगता जी फिर। हाँ, तो सोच समझ के जी आपां किसे दा करना, उनको चल तेनू मैं रोटी खवा दिया, ढाबे ते लै जाओ उन्हें रोटी खवा दियो, ठीक है। थैंक यू बाबा जी फॉर शावरिंग योर ग्रेस, माय हार्ट इज बीटिंग सो फास्ट, मुझे लग रहा मैं क्वेश्चन ही भूल रही हूँ अपना। बाबा जी आई मीन इन अ डायलेमा फॉर 3-4 ईयर्स एंड यू नो दैट इट्स लाइक अगर एक ही फैमिली के अंदर दो मेंबर्स हैं और एक का फैमिली, पूरी फैमिली सेटअप इस पाथ को फॉलो करती है और दूसरे को दूसरा नहीं फॉलो करता, बट देन वी ऑल लव ईच अदर और हमारे बच्चे ग्रो करते हैं इकट्ठे आपस में। नाउ आई हैव एन आंसर, जब मेरे बच्चे मुझसे पूछते हैं कि नॉन वेज क्यों नहीं खाना, आई हैव अ लॉजिकल आंसर फॉर दैट, बट जब वो मुझसे पूछते हैं कि ड्रिंक्स क्यों नहीं करनी, मैं उन्हें आंसर तो उसका भी देती हूँ, बट एज अ पेरेंट आई कैन सी दैट क्यूरोसिटी एंड आई कैन फील इट कि वो उतना कन्विंस नहीं हुए मेरी रीजनिंग से, एंड वेन दे कम टू मी एंड से कि सो एंड सो इज सेइंग दैट इफ योर फादर डजंट ड्रिंक एंड इफ यू वॉन्ट इट एनी टाइम यू कैन कम एंड सिट विद अस, सो टू सैटिस्फाई देयर क्यूरोसिटी एंड इज इट ओके, ऑल्दो आई फील गिल्टी एंड आई नो आई एम रॉन्ग, but is it okay if I make them sit in front of me so that they don't sway? Beta, the main thing is for us as parents to explain to them in a logical manner. See, our objective in life is to be in control. Yeah. Right? Nobody wants to be a slave and nobody wants to be subservient to anybody else. We all pride our freedom. Now, if somebody is going to take that freedom away, if I have a drink and I lose my control, then isn't it a contradiction? Yes. You see, so the argument against that can be, well, if I'm just taking one drink, how does it make a difference? But the problem is, you don't stay with that one. Eventually, one leads to the second, to the third, to the fourth, and then we lose control of ourselves. So on one side, we want to be in control of everything. We want everybody to do what we want. And on the other side, we are doing things which will take our control away. So, don't force your opinion upon them. Give them a logical answer and say, beta, as you grow, you have to learn for yourself. I can only explain to you. Once the children are grown up, you should treat them as friends. Don't be patronizing. Okay. Don't say that I am your mother or I am your father and that's why you should do it. As they grow up, explain to them and tell them, you have to make the right choices. I'm not going to be there 24 hours. I'm going to explain to you. So put some faith and trust in them, and then they will try and live up to that trust.
For the children, beta, the parents are always some sort of an ideal. So consciously or subconsciously, they are watching. Where are the parents getting their strength from? What are they doing? What causes them hurt? What causes them? What gives them strength? So I don't say they won't experiment. They will experiment. All of us did it when we were growing up. We had also experimented. But eventually that logic will prevail and they will come back to where you got your strength from. Everybody needs an anchor in life. So try and take a logical way forward. Explain to them, put your trust in them, and let them feel that they have to live up to their trust rather than trying to force them. Okay, thank you, Babaji. Babaji, my second question to you is that I feel my love for you is very selfish. I always have strings and desires attached to it. Although when I see certain people, I feel they're so selfless and I feel so guilty about it. And even if I think that I'm not, but then I feel those dirty thoughts creep in my mind and I kind of do a barter system with you, which you know very well. But how do I control that? Hey, beta, dekho, everything in life is need-based. Everything stems from a need. Ideal is nishkam, where there is no calculation and we do it for the sake of doing it. But in our condition, for all of us, everything stems. The need to be clean, you go and have a bath. The need to sustain your body, you eat food. Theek hai? Even the need for the Lord, that's what makes us do bhajan simran. Even that is a need. Yeah. So it's the need that propels us forward. So to say that at this stage of life, we can suppress our desires, we can't. So what we need to do is we need to start channelizing. Till we are in this body, you are going to have desires. That objective is desireless action, nishkam karma. That is the objective. But on a practical level, on a day-to-day basis, that desire is going to be there, even if it's the desire for the Lord, even if it's a desire to be good, even that's a desire. So we need to desire things which will help us towards our goal, rather than having desires which are going to bind us down. If I'm going to desire, for example, I desire a child, or I desire a post, or I desire a relationship, or whatever it is. Now, anything, when it starts, it gives me happiness, but if it ends in pain, is it worth it? You know, we're asking for children. Well, when a child is born, all of us are very happy. But that same child, he might become ill, or he doesn't listen to you, or the Lord calls him back. That becomes a source of pain, doesn't it? Yeah. So we keep on asking, but what is the end result going to be? Now, if He gives us, we never asked for it. That's His grace. But if we are going to ask for it, then it's our responsibility. So why ask? Why not just accept what He's giving you and enjoy that? We've been briefed to ask just two questions, but there's one something that's really been niggling. Can I ask that also, please? Babaji, you know, we've been through difficult times recently, and you've been a great anchor. But somehow to come out of it, I took the help of chanting of Buddhism. You know about that. But then again, when I was doing that, then I was feeling guilty about it, whether I should do it. For me, there's absolutely no problem. Anything that gives you peace and anything that can still your mind, I don't have an issue with that. But in a logical manner, what is Simran? Isn't that chanting only? It is. So beta, the mind works by association. Okay. Now, when we do Simran, the idea is to collect your attention. Today, our attention is scattered. Yeah. So, if you do Simran, that Simran has a certain association. For example, if you start repeating the name of, let's say, your husband, what will happen? Your thoughts which are scattered will start converging on that name you are repeating. Now, that name is of your husband. So, his image will come in front of you. When the image comes in front, that helps to hold your attention. So, dhyan helps to hold your attention.
and then with the help of the sound and the light. Both are symbolic. Sound is to give you a sense of direction, and light, darkness means ignorance, light means awakening. Then you are able to go forward. So there has to be a systematic approach. So we can't spend our time, you know, going from one to the other, trying this, trying that, ye bhi karno. Phir ta khichdi pak jugi. Yeah, that's what has been happening actually. Yeah. So let's focus on one, anything that you want. I'm not saying that this is the only path. Okay? That would be very arrogant of me. Choose one and follow that to the core. That's how you will reach your destination. Okay. Thank you, Babaji. Thank you for being a strong anchor. And bless my kids also. Thank you, Babaji. Babaji, jivein ki satsang de vich farmaya janda hai ki sanu kisi bhi aisi sangati da hissa nahi banna chahida jinde na sada dhyan patak jaye. Babaji, jivein corporate sector de vich kai aisi meetings aandi hai jinde vich baad vich parties vagera chaldiyan hai te unde vich seniors vagera invite vi karde hai te jana vi panda utthe te oh ਕੀ ਸਾਨੂੰ ਦਾ ਹਿੱਸਾ ਬਣਨਾ ਚਾਹੀਦਾ ਉਹ ਪਾਰਟੀਜ਼ ਵਗੈਰਾ ਦਾ ਬੇਟਾ ਮੈਂ ਵੀ ਕਾਰਪੋਰੇਟ ਸੈਕਟਰ 'ਚ ਰਿਹਾ ਹੈਗਾ ਮੈਂ ਹੋਟਲ 'ਚ ਕੰਮ ਕੀਤਾ ਹੈਗਾ ਹੁਣ ਇਹ ਜ਼ਰੂਰੀ ਤਾਂ ਨਹੀਂ ਕਿ ਜੇ ਮੈਂ ਉੱਥੇ ਜਾ ਕੇ ਤਾਂ ਜੇ ਦੂਜੇ ਪੀਂਦੇ ਆ ਤਾਂ ਮੈਂ ਵੀ ਪੀਵਾਂ ਜੇ ਉਹ ਖਾਂਦੇ ਆ ਤਾਂ ਮੈਂ ਵੀ ਖਾਵਾਂ ਹੁਣ ਆਪਾਂ ਆਪਣਾ ਬਚਾਅ ਕਰਨਾ ਆਪਾਂ ਦੂਜਿਆਂ ਦਾ ਠੇਕਾ ਤਾਂ ਨਹੀਂ ਲਿੱਤਾ ਬੇਟਾ ਉਹ ਉਹਨਾਂ ਦੀ ਜ਼ਿੰਦਗੀ ਅਸੀਂ ਦੇਖਣੀ ਹੈ ਕਿ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰਨੀ ਠੀਕ ਹੈ ਨਾ ਹੁਣ ਜਿਸ ਵੀ ਇੰਸਟੀਟਿਊਸ਼ਨ ਦਾ ਹਿੱਸਾ ਹੋ ਆਪਾਂ ਨੂੰ ਉਹਨਾਂ ਦੇ ਨਾਲ ਚੱਲਣਾ ਪੈਂਦਾ ਹੈਗਾ ਮਗਰ ਨਾਲ ਆਪਾਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਸੋ ਜੇ ਉਹ ਉਹ ਜੋ ਕਰਦੇ ਉਹਨਾਂ ਨੂੰ ਕਰਨ ਦਿਓ ਤੁਸੀਂ ਆਪਣਾ ਬਚਾਓ ਰੱਖੋ ਤੇ ਬਾਬਾ ਜੀ ਇੱਕ ਹੋਰ ਡਾਊਟ ਹੈ ਇੱਕ ਜਿਵੇਂ ਕਿ ਤੁਸੀਂ ਹੁਣੇ ਦੱਸਿਆ ਕਿ ਸਾਨੂੰ ਕੋਈ ਅਗਰ ਕਿਸੇ ਕੋਈ ਸਾਡੇ ਕੋਲ ਚੀਜ਼ ਮੰਗਦਾ ਹੈ ਕੋਈ ਐਸੀ ਚੀਜ਼ ਆਪਾਂ ਉਹਨਾਂ ਨੂੰ ਔਫਰ ਕਰਦੇ ਹਾਂ ਜਿਵੇਂ ਉਹ ਕੋਈ ਗਲਤ ਚੀਜ਼ ਦਾ ਉਹਨੂੰ ਯੂਜ਼ ਗਲਤ ਚੀਜ਼ 'ਚ ਯੂਜ਼ ਕਰ ਲੈਂਦਾ ਹੈ ਜਿਵੇਂ ਮੈਂ ਕਿਸੇ ਇਸ ਪ੍ਰੋਫੈਸ਼ਨ 'ਚ ਜਿਹਦੇ ਟੈਂਡਰ ਸਿਸਟਮਸ ਰਹਿੰਦੇ ਨੇ ਅਤੇ ਉਹਦੇ 'ਚ ਕੁਛ ਕਸਟਮਰ ਇਹੋ ਜਿਹੀ ਚੀਜ਼ ਡਿਮਾਂਡ ਕਰਦੇ ਜੋ ਸਾਡੇ ਅਸੂਲਾਂ ਦੇ ਖਿਲਾਫ ਹੈ ਅਤੇ ਕੀ ਸਾਨੂੰ ਉਹ ਔਫਰ ਕਰਨੀ ਚਾਹੀਦੀ ਹੈ ਉਹਨਾਂ ਨੂੰ ਉਹਨੂੰ ਨਹੀਂ ਕਰਨਾ ਚਾਹੀਦਾ ਹੋਰ ਕੋਈ ਕਰਦਾ ਕਰਨ ਦਿਓ ਤੁਸੀਂ ਆਪਣੇ ਆਪ ਨੂੰ ਕਿਉਂ ਸਿਚੁਏਸ਼ਨ 'ਚ ਰੱਖਦੇ ਹੋ ਕੁਝ ਮੈਂ ਨਹੀਂ ਕਰ ਸਕਦਾ ਆਪਾਂ ਦੂਜਿਆਂ ਦੀ ਜ਼ਿੰਦਗੀ ਨਹੀਂ ਜੀ ਸਕਦੇ ਮਗਰ ਆਪਾਂ ਆਪਣੇ ਆਪ ਨੂੰ ਤਾਂ ਬਚਾ ਕੇ ਰੱਖੀਏ ਬਾਬੇ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਤਨ ਫਿਰ ਅਤੇ ਮਨ ਫਿਰ ਅਤੇ ਬਾਬੇ ਜਦੋਂ ਦਾ ਨਾਮ ਦਾਨ ਮਿਲਿਆ ਅਤੇ ਜਦੋਂ ਵੀ ਭਜਨ 'ਤੇ ਬੈਠਦੀ ਹਾਂ ਅਤੇ ਪੂਰੀ ਬੋਡੀ ਹਿਲਦੀ ਹੈ ਅਤੇ ਉਹ ਤੋਂ ਬਾਅਦ ਤੇਜ਼ ਹਿਲ ਕੇ ਅਤੇ ਗਿਰ ਜਾਂਦੀ ਹਾਂ ਅਤੇ ਬਾਬੇ ਮੇਰਾ ਭਜਨ ਸਿਮਰਨ ਤਾਂ ਫਿਰ ਕਦੇ ਨਹੀਂ ਬਣਨਾ ਨਹੀਂ ਐਂ ਨਹੀਂ ਹੁੰਦਾ ਬੇਟਾ ਜਿਵੇਂ ਮੈਂ ਬੇਨਤੀ ਕੀਤੀ ਨਾ ਸਾਡਾ ਮਨ ਵੀ ਆਦਤ ਤੋਂ ਮਜ਼ਬੂਰ ਹੈ ਤਨ ਹਿਲਦਾ ਹੈ ਬੇਟਾ ਜਦੋਂ ਕੋਈ ਰੁਕਾਵਟ ਹੋਵੇ ਜਦੋਂ ਸੁਰਤ ਚੜ੍ਹਦੀ ਹੈ ਨਾ ਉਹਨੂੰ ਕੋਈ ਰੁਕਾਵਟ ਹੋਵੇ ਤਾਂ ਪ੍ਰੈਸ਼ਰ ਜਿਹਾ ਬਿਲਡਅਪ ਹੋ ਜਾਂਦਾ ਹੈ ਇਸ ਕਰਕੇ ਤਨ ਹਿਲਦਾ ਰਿਲੀਜ਼ ਵਾਸਤੇ ਘਬਰਾਉਣਾ ਨਹੀਂ ਗਾ ਆਪਾਂ ਡਰ ਕੇ ਉੱਠ ਜਾਵਾਂਗੇ ਉਹ ਅਵਸਥਾ ਉਸੇ ਤਰ੍ਹਾਂ ਬਣੀ ਰਹੂਗੀ ਜੇ ਆਪਾਂ ਕਰੀ ਚੱਲਾਂਗੇ ਉਹ ਰੁਕਾਵਟ ਖੁੱਲ੍ਹ ਜੂਗੀ ਫਿਰ ਨਹੀਂ ਹਿਲਦਾ ਅਤੇ ਬਾਬਾ ਜੀ ਹਮੇਸ਼ਾ ਇੱਦਾਂ ਹੁੰਦਾ ਹੈ ਹੈਂ ਹਮੇਸ਼ਾ ਹੁਣ ਇੱਦਾਂ ਹੀ ਹੁੰਦਾ ਹੈ ਭਜਨ ਸਿਮਰਨ ਕਰਨਾ ਫਿਰ ਠੀਕ ਹੋ ਜਾਏਗੀ ਕਾਹਨੂੰ ਘਬਰਾਉਂਦੇ ਹੋ ਬਾਬੇ ਸਾਰੀ ਰੁਕਾਵਟ ਤੁਸੀਂ ਦੂਰ ਕਰਨੀ ਹੈ ਉਹ ਉਸੇ ਗੱਲ 'ਤੇ ਸਾਰੀ ਰਮਾਇਣ ਸੁਣ ਕੇ ਕਿ ਜੀ ਸੀਤਾ ਜੀ ਔਰ ਰਾਮ ਜੀ ਦਾ ਕੀ ਰਿਸ਼ਤਾ ਸੀ ਹੈਂ ਮੈਂ ਕਹੀ ਜਾਂਦਾ ਤੁਸੀਂ ਕਰਨਾ ਤੁਸੀਂ ਕਹਿੰਦੇ ਬਾਬੇ ਦੇ ਉੱਤੇ ਭਾਈ ਚੱਲੋਗੇ ਤੁਸੀਂ ਕਰਨੀ ਹੈ ਸਾਰਾ ਕੁਛ ਹੀ ਬਾਬਾ ਕਰੂਗਾ ਤਾਂ ਆਪਾਂ ਕੀ ਕਰਾਂਗੇ ਬਾਬੀ ਭਜਨ ਸਿਮਰਨ ਦੀ ਤਾਕਤ ਬਖਸ਼ੀ ਬੇਟਾ ਤੁਸੀਂ ਕਰੋਗੇ ਆਪਣੇ ਆਪ ਤਾਕਤ ਮਿਲੂਗੀ ਉਹਨੇ ਤਾਂ ਸਾਰਾ ਕੁਛ ਦੇਤਾ ਬੇਟਾ ਹੁਣ ਸਾਨੂੰ ਉਹਦੀ ਕਦਰ ਕਰਨ ਦੀ ਲੋੜ ਹੈ ਕਦਰ ਕਰਾਂਗੇ ਆਪਣਾ ਹਾਜ਼ਮਾ ਵਧਾਵਾਂਗੇ ਕਿਸੇ ਚੀਜ਼ ਦੀ ਮੰਗਣ ਦੀ ਲੋੜ ਨਹੀਂ ਆਪਾਂ ਨੂੰ ਇਸ ਕਰਕੇ ਆਪਣਾ ਧਿਆਨ ਨਾ ਕਰਨੀ ਵਿੱਚ ਰੱਖੋ ਬੇਟਾ ਹੁਣ ਲਫ਼ਜ਼ਾਂ ਦੇ ਨਾਲ ਸਿਰਫ ਲਫ਼ਜ਼ ਮਿਲਣਗੇ ਕਰਨੀ ਦੇ ਨਾਲ ਕਰਨੀ ਮਿਲੂਗੀ ਬਾਬੀ ਸਾਰੇ ਪਰਿਵਾਰ 'ਤੇ ਸਾਰੀ ਸੰਗਤ 'ਤੇ ਆਪਣੀ ਦਇਆ ਮੇਰ ਬਣਾਈ ਰੱਖੀ ਤੁਸੀਂ ਕਰੋ ਕਿਆ ਮੈਂ ਕਰੂੰਗੀ ਜ਼ਰੂਰ ਕਰੂੰਗੀ ਬਾਬਾ ਜੀ ਵਾਹ ਫਿਰ ਠੀਕ ਹੈ ਫਿਰ ਕੋਈ ਕਸਰ ਨਹੀਂ ਰਹਿਣੀ ਬਾਬਾ ਜੀ ਮੇਰਾ ਪਹਿਲਾ ਕੁਸ਼ਚਨ ਹੈ ਵੇ ਕਿ ਜਿਵੇਂ ਕੋਈ ਬੰਦਾ ਹੈ ਬਹੁਤ ਜ਼ਿਆਦਾ ਭਜਨ ਸਿਮਰਨ ਕਰਦਾ ਰੈਗੂਲਰ ਸਤਸੰਗ 'ਤੇ ਜਾਂਦਾ ਸੇਵਾ ਕਰਦਾ ਸਭ ਕੁਛ ਬਟ ਉਹ ਫਰੋਮ ਇਨਸਾਈਡ ਹੀ ਇਜ਼ ਨੋਟ ਗੁੱਡ ਪਰਸਨ ਮਤਲਬ ਉਹ ਹੈਲਪਫੁਲ ਨਹੀਂ ਹੈ ਕਿਸੇ ਵਾਸਤੇ ਹਮੇਸ਼ਾ ਬੈਕ ਬਾਈਟਿੰਗ
ਉਹ ਕਿੱਥੇ ਸਟੈਂਡ ਕਰਦਾ ਫਿਰ ਉਹ ਬੇਟਾ ਫਿਰ ਕਾਹਦਾ ਭਜਨ ਸੇਵਨ ਕਰਦਾ ਬਹਿ ਕੇ ਸੌ ਕੇ ਆ ਜਾਂਦਾ ਹੋਊ ਉਹਦੇ ਵਿੱਚ ਕੋਈ ਸਿੰਪਥੀ ਨਹੀਂ ਹੈ ਕਿਸੇ ਬੰਦੇ ਵਾਸਤੇ ਦੇਖੋ ਬੇਟਾ ਪਹਿਲਾਂ ਤਾਂ ਆਪਾਂ ਕਿਸੇ ਦੀ ਪਰਖ ਨਹੀਂ ਕਰਨੀ ਠੀਕ ਹੈ ਨਾ ਆਪਾਂ ਨਹੀਂ ਪਰਖ ਕਰਨੀ ਮਾਲਕ ਨੇ ਸਾਨੂੰ ਕੋਈ ਹੱਕ ਨਹੀਂ ਦਿੱਤਾ ਕਿ ਆਪਾਂ ਕਿਸੇ ਦੀ ਪਰਖ ਕਰੀਏ ਮਗਰ ਦੂਜੇ ਪਾਸੇ ਮੈਂ ਇੰਨੀ ਬੇਨਤੀ ਕਰੂੰਗਾ ਕਿ ਜਿਹੜਾ ਭਜਨ ਸਿਮਰਨ ਕਰੂੰਗਾ ਉਹਦੇ ਉੱਤੇ ਅਸਰ ਜ਼ਰੂਰ ਹੋਊਗਾ ਬੇਟਾ ਠੀਕ ਹੈ ਨਾ ਇਹ ਕਹਿਣਾ ਕਿ ਜੀ ਬੜਾ ਭਜਨ ਸਿਮਰਨ ਕਰਦਾ ਆਪਾਂ ਨੂੰ ਕੀ ਪਤਾ ਕਿ ਸੌਂ ਕੇ ਆ ਜਾਂਦਾ ਹੋਊਗਾ ਹੁਣ ਜਦੋਂ ਕੋਈ ਬੈਠਾ ਸਾਨੂੰ ਕੀ ਪਤਾ ਸੁੱਤਾ ਪਿਆ ਕਿ ਭਜਨ ਸਿਮਰਨ ਸੁਰਤ ਚੜ੍ਹੀ ਵੀ ਹੈ ਸੋ ਪਰਖਾਂ 'ਚ ਨਹੀਂ ਪੈਣਾ ਆਪਾਂ ਆਪਣਾ ਵਰਤਾਵ ਸਾਰਿਆਂ ਨਾਲ ਠੀਕ ਰੱਖਣਾ ਕਿਸੇ ਦੀ ਆਪਾਂ ਪਰਖ ਨਹੀਂ ਕਰਨੀ ਹਰੇਕ ਨੇ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਇਹ ਦਿਖਾਵੇ ਦੀ ਚੀਜ਼ ਨਹੀਂ ਬੇਟਾ ਭਜਨ ਸਿਮਰਨ ਦਿਖਾਵੇ ਦੀ ਚੀਜ਼ ਨਹੀਂ ਆਪਾਂ ਕਿਸੇ ਨੂੰ ਦਿਖਾਉਣਾ ਨਹੀਂ ਗਾ ਮਤਲਬ ਬੰਦਾ ਅੰਦਰੋਂ ਵੀ ਕਲੀਅਰ ਹੁੰਦਾ ਉਹਦੇ ਡੀਡਸ ਤੁਹਾਡੇ ਨੈਚੁਰਲੀ ਬੇਟਾ ਮੈਂ ਹੁਣ ਜਿੰਨੀ ਰੋਟੀ ਖਾਊਂਗਾ ਉਨੀ ਤਾਕਤ ਮਿਲੂਗੀ ਹਾਂਜੀ ਹਾਂਜੀ ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਰੋਟੀ ਖਾਈ ਜਾਵਾਂ ਔਰ ਤਾਕਤ ਨਾ ਮਿਲੇ ਹਾਂਜੀ ਅਗਰ ਉਹ ਪਰਸਨਲੀ ਉਹਦੇ ਡੀਡਸ ਅੱਛੇ ਨਹੀਂ ਹੋ ਰਿਹਾ ਤਾਂ ਮਤਲਬ ਉਹਦੇ ਭਜਨ ਸਿਮਰਨ ਦੇ ਵਿੱਚ ਕੋਈ ਕਮੀ ਹੈ ਆਪਾਂ ਕਾਹਨੂੰ ਪਰਖ ਕਰਨੀ ਹੈ ਫਿਰ ਆਪਾਂ ਪਰਖਾਂ 'ਚ ਆ ਗਏ ਆਪਾਂ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਤੁਸੀਂ ਆਪਣਾ ਰਸਤਾ ਦੇਖੋ ਆਪਾਂ ਠੀਕ ਕਰਦੇ ਉਹ ਕੀ ਕਰਦਾ ਨਹੀਂ ਕਰਦਾ ਕਿਵੇਂ ਕਰਦਾ ਸਾਡਾ ਕੋਈ ਲੈਣ ਦੇ ਠੀਕ ਹੈ ਬਾਬਾ ਜੀ ਬਾਬਾ ਜੀ ਜਿਵੇਂ ਸਾਡੇ ਕੋਲ ਇੰਟੈਂਸ਼ਨਲੀ ਜਾਂ ਅਨਇੰਟੈਂਸ਼ਨਲੀ ਕਿਸੇ ਕੋਲ ਕਿਸੇ ਨੂੰ ਆਪਾਂ ਹਰਟ ਕੀਤਾ ਹੋਇਆ ਪਾਸਟ ਵਿੱਚ ਔਰ ਅੱਜ ਡਿਊ ਟੂ ਮੈਨੀ ਸਫਰਿੰਗਸ ਅੱਜ ਉਹ ਚੀਜ਼ ਸਾਨੂੰ ਰਿਅਲਾਈਜ਼ ਹੋ ਰਹੀ ਹੈ ਕਿ ਹਾਂ ਅਸੀਂ ਉਹ ਬੰਦੇ ਨਾਲ ਗਲਤ ਕੀਤਾ ਸੀ ਔਰ ਉਹ ਬੰਦਾ ਸਾਡੀ ਅਪਰੋਚ ਵਿੱਚ ਨਹੀਂ ਹੈ ਕਿ ਅਸੀਂ ਉਹਨੂੰ ਸੋਰੀ ਬੋਲ ਪਾਈਏ ਜਾਂ ਕੁਛ ਵੀ ਤਾਂ ਫਿਰ ਅਗਰ ਆਪਾਂ ਉਹਨੂੰ ਐਜ਼ਿਊਮ ਕਰਕੇ ਫਰੋਮ ਵੈਰੀ ਐਕਸਟ੍ਰੀਮ ਬੰਦਾ ਉਹਨੂੰ ਸੋਰੀ ਫੀਲ ਕਰਦਾ ਤਾਂ ਬੰਦੇ ਤੱਕ ਸੋਰੀ ਜਾਂਦੀ ਹੈ ਕਿ ਉਹ ਬੰਦਾ ਉਹਨਾਂ ਹੀ ਸੇਮ ਲੈਵਲ ਦਾ ਹਰਟ ਰਹਿੰਦਾ ਦੇਖੋ ਬੇਟਾ ਆਪਾਂ ਨਾ ਗਿਣਤੀ 'ਚ ਪੈ ਜਾਂਦੇ ਹਾਂ ਜਿੱਥੇ ਕਰਮਾਂ ਦਾ ਹਿਸਾਬ ਕਿਤਾਬ ਹੈ ਨਾ ਹਜ਼ੂਰ ਸਮਝਾਇਆ ਕਰਦੇ ਸੀ ਕਿ ਦੇਖੋ ਇਹਦਾ ਇਹ ਮਤਲਬ ਨਹੀਂ ਕਿ ਹੁਣ ਜਿਵੇਂ ਕਿਸੇ ਨੇ 40 ਚਿਕਨ ਖਾਧੇ ਹੈ ਤਾਂ ਉਹਨੂੰ 40 ਵਾਲੀ ਚਿਕਨ ਬਣਨਾ ਪਊਗਾ ਇਹਦਾ ਮਤਲਬ ਹੈ ਕਿ ਜਦੋਂ 40 ਚਿਕਨ ਮਾਰੇ ਗਏ ਸੀ ਉਹਨਾਂ ਦੀ ਜਿਹੜੀ ਪੀੜ ਸੀ ਉਹ ਉਹਨੂੰ ਸਹਿਣੀ ਪਊਗੀ ਮਤਲਬ ਕਰਨਾ ਹੀ ਪੈਣਾ ਠੀਕ ਹੈ ਨਾ ਨਹੀਂ ਨਹੀਂ ਗੱਲ ਸੁਣੋ ਮੇਰੀ ਸੋ ਜੇ ਆਪਾਂ ਕਿਸੇ ਨੂੰ ਦੁੱਖ ਤਕਲੀਫ ਦਿੱਤੀ ਹੈ ਆਪਾਂ ਕਿਸੇ ਹੋਰ ਨੂੰ ਸੁੱਖ ਦੇਈਏ ਆਪਾਂ ਦੂਜਿਆਂ ਦਾ ਭਲਾ ਕਰੀਏ ਆਪਣੇ ਆਪ ਉਹ ਡਾਇਲਿਊਟ ਹੁੰਦੀ ਜਾਊਗੀ ਬੇਟਾ ਹੁਣ ਠੀਕ ਹੈ ਤੁਹਾਡੀ ਗੱਲ ਕਿ ਕਈ ਵਾਰੀ ਤਾਂ ਮੌਕਾ ਮਿਲ ਜਾਂਦਾ ਮਾਫ਼ੀ ਮੰਗਣ ਦਾ ਕਈ ਵਾਰੀ ਨਹੀਂ ਮਿਲਦਾ ਮਗਰ ਸਿੱਖੋ ਜੇ ਆਪਾਂ ਸਿੱਖ ਕੇ ਜੇ ਆਪਾਂ ਸੋਚਿਆ ਕਿ ਜੀ ਮੇਰੇ ਤੋਂ ਗਲਤੀ ਹੋ ਗਈ ਆਪਾਂ ਹੁਣ ਆਪਣੇ ਜੋ ਅਗਲੇ ਹੀ ਸਾਡੀ ਕਰਨੀ ਹੈ ਉਹਦੇ ਵਿੱਚ ਆਪਾਂ ਉਹਨੂੰ ਜ਼ਾਹਿਰ ਕਰੀਏ ਆਪਾਂ ਚੰਗੇ ਤਰੀਕੇ ਦੇ ਨਾਲ ਸਾਰਿਆਂ ਨਾਲ ਵਰਤਾਵ ਕਰੀਏ ਬਾਬਾ ਜੀ ਬੜੀ ਸਫਰਿੰਗਸ ਤੋਂ ਬਾਅਦ ਮੈਨੂੰ ਇੱਕ ਨਵਾਂ ਮੌਕਾ ਮਿਲਿਆ ਮੇਰੀ ਨਵੀਂ ਲਾਈਫ ਸਟਾਰਟ ਕਰਨ ਦਾ ਆਸ਼ੀਰਵਾਦ ਦਿਓ ਆਪਣਾ ਕਿ ਜਿਹੜੀ ਪ੍ਰੋਬਲਮਸ ਹੈ ਦੂਰ ਹੋ ਜਾਣ ਅਤੇ ਮੇਰੇ ਮੰਮੀ ਪਾਪਾ ਨੇ ਵੀ ਬਹੁਤ ਸਫ਼ਰ ਕੀਤਾ ਮੇਰੇ ਕਰਕੇ ਆਸ਼ੀਰਵਾਦ ਦਿਓ ਉਹਨਾਂ ਨੂੰ ਵੀ ਥੈਂਕ ਯੂ ਬਾਬਾ ਜੀ ਰਾਧਾ ਸਵਾਮੀ ਜੀ ਰਾਧਾ ਸਵਾਮੀ ਬਾਬਾ ਜੀ ਬਾਬਾ ਜੀ ਮੇਰਾ ਕੁਸ਼ਚਨ ਹੈ ਮਿਹਨਤ ਔਰ ਮੁਕੱਦਰ ਕੇ ਉੱਪਰ ਬਾਬਾ ਜੀ ਲਾਈਫ ਮੈਂ ਕੋਈ ਚੀਜ਼ ਮਿਲਣਾ ਜਾਂ ਨਾ ਮਿਲਣਾ ਲਾਈਫ ਕੇ ਉੱਪਰ ਡਿਪੈਂਡ ਮੁਕੱਦਰ ਕੇ ਉੱਪਰ ਡਿਪੈਂਡ ਕਰਤਾ ਜਾਂ ਮਿਹਨਤ ਕੇ ਉੱਪਰ ਬੇਟਾ ਦੇਖੋ ਜੋ ਆਪ ਕੀ ਕਿਸਮਤ ਹੈ ਨਾ ਉਹ ਤੋਂ ਇੱਕ ਮੁਕਾਮ ਪੇ ਲਾ ਕੇ ਖੜਾ ਕਰ ਦੇਗੀ ਅਬ ਉਸਕੇ ਆਗੇ ਆਪ ਉਸਕੀ ਕਦਰ ਕਰਤੇ ਹੋ ਨਹੀਂ ਕਰਤੇ ਹੋ ਸਹੀ ਤਰ੍ਹਾਂ ਇਸਤੇਮਾਲ ਕਰਤੇ ਹੋ ਨਹੀਂ ਕਰਤੇ ਹੋ ਉਸੀ ਸੇ ਆਗੇ ਚਲੇਗਾ ਨਾ ਕਾਮ ਸੋ ਇਸ ਲਈ ਮਿਹਨਤ ਤੋ ਕਰਨੀ ਪੜੇਗੀ ਨਹੀਂ ਤੋ ਕਦਰ ਕਹਾਂ ਸੇ ਆਏਗੀ ਤੋ ਮਾਲਿਕ ਕੀ ਬਖਸ਼ਿਸ਼ ਔਰ ਹਮਾਰੀ ਮਿਹਨਤ ਤਬ ਕਦਰ ਪੜੇਗੀ ਥੈਂਕ ਯੂ ਬਾਬਾ ਜੀ ਇਹ ਮੌਕਾ ਦੇਣ ਕੇ ਲਈ ਔਰ ਬਿਹਤਰ ਜ਼ਿੰਦਗੀ ਦੇਣ ਕੇ ਲਈ ਬਾਬਾ ਜੀ ਜਬ ਵੀ ਧਿਆਨ ਮੈਂ ਬੈਠਤੀ ਹੂੰ ਜਾਂ ਫਿਰ ਭਜਨ ਸਿਮਰਨ ਮੈਂ ਤੋ ਯਾ ਤੋ ਧਿਆਨ ਕਹੀਂ ਔਰ ਹੀ ਚਲਾ ਜਾਤਾ ਹੈ ਸਿਮਰਨ ਕਰਤੀ ਰਹਿਤੀ ਹੂੰ ਪਰ ਧਿਆਨ ਕਹੀਂ ਔਰ ਚਲਾ ਜਾਤਾ ਹੈ ਯਾ ਫਿਰ ਨੀਂਦ ਜਲਦੀ ਆ ਜਾਤੀ ਹੈ ਬਾਬਾ ਜੀ ਤੋ ਉਸਕੋ ਏਕਾਗਰ ਕਰਨੇ ਕੇ ਲੀਏ ਬੇਟਾ ਦੇਖੋ ਮਨ ਆਪਣੀ ਆਦਤ ਸੇ ਮਜ਼ਬੂਰ ਹੈ ਜੈਸੇ ਆਦਤ ਡਾਲੀ ਹੋਈ ਹੈ ਮਨ ਨੇ ਵੈਸੇ ਕਰਨਾ ਹੈ ਹਮ ਜਬ ਤੱਕ ਨਈ ਆਦਤ ਨਹੀਂ ਡਾਲੇਂਗੇ ਤੋ ਮਨ ਨਹੀਂ ਟਿਕੇਗਾ ਬੇਟਾ 24 ਘੰਟੇ ਹਮ ਕਿਆ ਕਰਤੇ ਹੈ ਹਮ ਮਨ ਕੋ ਫੈਲਾ ਹੀ ਰਹੇ ਹੈ ਕਭੀ ਕਿਸੀ ਚੀਜ਼ ਮੈਂ ਕਭੀ ਕਿਸੀ ਚੀਜ਼ ਮੈਂ ਔਰ ਯਹਾਂ ਬੈਠ ਕੇ ਹਮਨੇ ਮਨ ਕੋ ਇਕਾਗਰ ਕਰਨਾ ਹੈ ਤੋ ਉਸਕੇ ਲੀਏ ਫਿਰ ਆਦਤ ਤੋ ਡਾਲਨੀ ਪੜੇਗੀ ਨਾ ਯੇ ਠੀਕ ਹੈ ਕਿ ਜਬ ਹਮ ਬੈਠਤੇ ਹੈ ਕਈ ਵਾਰੀ ਨੀਂਦ ਆ ਜਾਤੀ ਹੈ ਮਗਰ ਬੇਟਾ ਨੀਂਦ ਵੀ ਤਭੀ ਆਏਗੀ ਜਬ ਸੁਰਤ ਚੜ੍ਹੇਗੀ ਕਿਉਂਕਿ ਜ਼ਿੰਦਗੀ ਮੈਂ ਇਤਨੀ ਪਰੇਸ਼ਾਨੀ ਹੈ ਜ਼ਿੰਮੇਵਾਰੀ ਹੈ ਤੋ ਜੈਸੇ ਸੁਰਤ ਚੜ੍ਹਨੀ ਸ਼ੁਰੂ ਕਰਤੀ ਹੈ ਨਾ ਹਮੇ ਥੋੜ੍ਹਾ ਸਾ ਅੰਦਰ ਸੇ ਆਨੰਦ ਆਤਾ ਹੈ ਤੋ ਸਭ ਸੇ ਪਹਿਲੇ ਯੇ ਨੀਂਦ ਕੀ ਤਰਫ ਚਲੇ ਜਾਤਾ ਹੈ
आप कई बार देखेंगे कि हम 9-10 घंटे लेट कर उठते हैं फिर भी ताजगी महसूस नहीं होती, और कई बार आधा घंटा भी सोकर उठते हैं बड़ी ताजगी मिलती है। तो मन का जब तक उतावलापन है कुछ नहीं होगा, मन को जब तृप्त मिलेगी तब ताजगी आएगी। सो इसलिए ये भी एक मुकाम है जिससे हमने आगे बढ़ना। तो जब आपको पता चलता है दोबारा शुरू करते हैं, पता चलता है दोबारा शुरू करते हैं, तो ये उसी के साथ आप इससे भी आगे बढ़ जाएंगे। बाबा जी सब कुछ है, बाबा जी सब कुछ, सारी जरूरतें पूरी है कभी सोचो तो, लेकिन ये इच्छाएं और कभी खत्म ही नहीं होती है। बेटा एक तो लक्ष्य है और दूसरा रोजमर्रा जिंदगी है। रोजमर्रा जिंदगी में तो इच्छा रहेगी, चाहे मालिक की इच्छा है वो भी तो इच्छा ही है, चाहे भजन सिमरन करने की इच्छा है वो भी इच्छा है। तो बेटा इच्छा तो रहेगी, मकसद यही है कि हम उस मुकाम तक पहुंचें जहां हमारा हरेक कर्म निष्काम हो, ठीक है ना, बगैर इच्छा के हम आगे बढ़े। मगर जब तक शारीरिक बंधनों में जुटे हुए हैं तो इच्छा रहेगी। तो जो भी इच्छा है हम वो चीज चाहें जिसके साथ मालिक की तरफ बढ़ेंगे, बजाय इसके कि वो इच्छा रखें जिसके साथ पैरों में आके बेड़ियां पड़ जाएंगी। तो उसको चैनलाइज करना है। बाबा जी मेरे पापा वैसे तो भजन सिमरन वो करते पर बाबा जी वो मुझसे बहुत दूर रहते हैं और मैं उनसे काफ़ी साल से मिल भी नहीं पा रही हूँ। बाबा जी मुझे थोड़ा सा टेंशन भी रहती है, तो दया मेहर बनाए रखना। काहे के लिए टेंशन बेटा, माँ बाप की जो खुशी है ना वो बच्चों की खुशी में है जी। अगर आप खुश रहेंगी वो भी खुश होंगे। हम सोचते हैं कि हम माँ बाप के सराहने बैठे होंगे तब उनको खुशी है, ऐसे नहीं बेटा, उनकी खुशी आपकी खुशी में, अगर आप खुश रहेंगी वो भी खुश रहेंगे। तो अब तो सेलफोन है सब कुछ है, हम बात भी कर सकते हैं, हाल भी पूछ सकते हैं। तो बेटा ऐसे फिक्र से जिंदगी नहीं गुजरती। हमने आगे बढ़ना है, जितना आप जिस लायक हैं आप करने की कोशिश करें उनके लिए, कभी वो आ जाएं कभी आप चली जाएं, मगर ऐसे फिक्र करने के साथ बेटा कोई हल नहीं है। जिस चीज के ऊपर ध्यान देंगी ना, अगर फिक्रों के ऊपर प्रॉब्लम के ऊपर ध्यान देंगी वो बढ़ती जाएगी, अगर हल के ऊपर ध्यान देंगी जरूर कहीं ना कहीं हमें उसका हल मिल जाएगा। बाबा जी दया मेहर बनाए रखना परिवार पे, सब पे, पूरी संगत पे, भजन सिमरन। बाबा जी थैंक यू फॉर हैविंग मी हियर इन योर प्रेजेंस एंड यू नो बिस्टोइंग योर ग्रेस एंड लव अपॉन मी एंड माय मदर। फर्स्ट ऑफ ऑल आई वुड लाइक टू थैंक यू फॉर गिविंग मी सच अ वंडरफुल मदर बिकॉज ऑफ विच आई एम हियर स्टैंडिंग इन फ्रंट ऑफ यू, सो थैंक यू सो मच फॉर दैट। बाबाजी माई फर्स्ट क्वेश्चन इज फॉर एग्जाम्पल वुड देयर बी एनी डिफरेंस इन टर्म्स ऑफ सैल्वेशन फॉर अ सत्संगी हु इज टेकिंग नाम एंड फॉर अ क्रिश्चियन हु इज टेकिंग बैप्टिज्म? नो बेटा, दिस इज नॉट अ मार्किंग दैट इज टेकिंग प्लेस, इट्स नॉट लाइक दैट। व्हेन यू take initiation, it is just the projection of a desire that I'm choosing a particular path and you have to work towards the objective. It's like taking admission in a school. Theek hai na? It could be a government school, private school, public school. What is the objective? Education. Now you have to apply yourself. You have taken admission. The question is now you have to apply yourself. So whether you are a Christian, you are a Hindu, you are a Sikh or whatever you may be, unless the application is not there, you're not going to get the objective. So just to say that I'm a satsangi, so it means nothing to me. The question is of application. The person who applies himself will pass with flying colors. The person who doesn't apply himself, he could be a Baptist, he could be a satsangi, he could be anything. He will be left there. So it's about application in the end. So if you're taking naam, if somebody takes naam and baptism in the same lifespan, but he does not really do anything, you know, about then it. Then what's the idea? Okay, you keep on taking admission in every possible school in the world. So you have to go ahead, yeah? Babaji, my last question is, what is the true meaning of consciousness?
Beta, consciousness is actually consciousness, Shabad and the Lord, they are the same thing. But it is broken up into different parts for us to explain, because we are in the physical. So it's like trying to explain to a little child that you show him a seed and say that this can one day become such a huge tree. Can he comprehend that? It becomes difficult, right? So you tell him this is a seed. Then the seed is sown, it becomes a plant. So then to some extent his doubts can be removed that yes, it can grow. But the full doubt will only go away when he sees the full tree. So consciousness you start with. You are able to, you are supposed to raise your consciousness and merge it with the Shabad. Now, we say Shabad, but Shabad is God. In the beginning was the Word, and the Word was with God, and the Word was God. So they are the one and the same thing, all three of them. Thank you, Babaji. ਬਾਬਾ ਜੀ ਅੰਦਰੋਂ ਦਰਸ਼ਨ ਕਿਵੇਂ ਕੀਤੇ ਜਾ ਸਕਦੇ ਭਜਨ ਸਿਮਰਨ ਦੇ ਨਾਲ ਬਾਬਾ ਜੀ ਔਰ ਪਿਆਰ ਦੀ ਗਹਿਰਾਈ ਹੋਣੀ ਚਾਹੀਦੀ ਹੈ ਬੇਟਾ ਬਾਬਾ ਜੀ ਲੇਕਿਨ ਬੈਠਣ ਤੋਂ ਬਾਅਦ ਕਈ ਵਾਰੀ ਮਨ ਤੇ ਬਹੁਤ ਖਿਆਲ ਹਾਵੀ ਹੋ ਜਾਂਦੇ ਆ ਤੇ ਉਹ ਉਠਾ ਦਿੰਦੇ ਆ ਤੇ ਨਹੀਂ ਬੇਟਾ ਹੁਣ ਆਪਾਂ ਤਾਂ ਬੈਠਣਾ ਹੀ ਹੈ ਹੁਣ ਖਿਆਲ ਤਾਂ ਮਨ ਨੇ ਤਾਂ ਪਾਉਣਾ ਹੀ ਹੈ ਕਿ ਤੁਸੀਂ ਉੱਠ ਜਾਓ ਮਨ ਤਾਂ ਕਹੂਗਾ ਕਿ ਤੇਰਾ ਕੁਛ ਨਹੀਂ ਮਨ ਲੱਗਾ ਉੱਠ ਜਾ ਮਗਰ ਆਪਾਂ ਦੇਖਣਾ ਕਿ ਸਾਡੇ ਵਾਸਤੇ ਕੀ ਚੰਗਾ ਬੇਟਾ ਹੁਣ ਆਪਾਂ ਕਿਹਦਾ ਜੀ ਕਰਦਾ ਜਾ ਕੇ ਕੰਮ ਕਰਨ ਨੂੰ ਬੇਟਾ ਮਗਰ ਆਪਾਂ ਆਪਣੀ ਲੋੜ ਨੂੰ ਜਾਂਦੇ ਹਾਂ ਕਿ ਨਹੀਂ ਜਾਂਦੇ ਹੁਣ ਕਈ ਵਾਰੀ ਭੁੱਖ ਲੱਗੀ ਹੁੰਦੀ ਹੈ ਨਹੀਂ ਲੱਗੀ ਹੁੰਦੀ ਮਗਰ ਆਪਾਂ ਰੋਟੀ ਖਾਂਦੇ ਹਾਂ ਕਿ ਨਹੀਂ ਖਾਂਦੇ ਹਾਂ ਕਿਉਂਕਿ ਸਾਨੂੰ ਪਤਾ ਹੈ ਕਿ ਸਾਨੂੰ ਲੋੜ ਹੈ ਤਾਂ ਉਸੇ ਤਰ੍ਹਾਂ ਬੇਟਾ ਇਹਨਾਂ ਚੀਜ਼ਾਂ ਤੋਂ ਕਿਤੇ ਜ਼ਿਆਦਾ ਲੋੜ ਸਾਨੂੰ ਭਜਨ ਸਿਮਰਨ ਦੀ ਹੈ ਅਸੀਂ ਸੋਚਦੇ ਹਾਂ ਕਿ ਅੱਜ ਨਹੀਂ ਕੱਲ੍ਹ ਹੋ ਜਾਊਗਾ ਕੱਲ੍ਹ ਨਹੀਂ ਪਰਸੋਂ ਹੋ ਜਾਊਗਾ ਕੱਲ੍ਹ ਕਿਹਨੇ ਦੇਖੀ ਹੈ ਬੇਟਾ ਜੇ ਮੈਂ ਅੱਜ ਨਹੀਂ ਕਰ ਸਕਿਆ ਕੱਲ੍ਹ ਕਿੱਥੋਂ ਕਰ ਪਾਊਂਗਾ ਤੇ ਬਾਬਾ ਜੀ ਕਈ ਵਾਰੀ ਆਪਣੇ ਸੇਵਾ ਦੇ ਵਿੱਚ ਆਪਣੇ ਕੋਲ ਬਹਿਸ ਹੋ ਜਾਂਦੀ ਹੈ ਕਿਸੇ ਨਾਲ ਤੇ ਉਹਦਾ ਵੀ ਇਫੈਕਟ ਪੈਂਦਾ ਕੁਛ ਕਾਹਦੇ ਵਾਸਤੇ ਬਹਿਸ ਕਰਨੀ ਹੈ ਬੇਟਾ ਜਿਹਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ ਜਵਾਬ ਤਾਂ ਉਹਨੇ ਦੇਣਾ ਹੁਣ ਇਹ ਠੀਕ ਹੈਗਾ ਕਿ ਹਰੇਕ ਦੀ ਆਪਣੀ ਸੋਚ ਹੁੰਦੀ ਹੈ ਅਲੱਗ ਅਲੱਗ ਪਹਿਲੂ ਹੋ ਸਕਦੇ ਹੈ ਮਗਰ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਨਾ ਉਹ ਸੇਵਾ ਕਾਹਦੇ ਵਾਸਤੇ ਕਰਦੇ ਹੈ ਕਿ ਮਨ ਵਿੱਚ ਨਿਮਰਤਾ ਆਵੇ ਤਾਂ ਜੇ ਮੈਂ ਉੱਥੇ ਆਪਣੇ ਅਹੰਕਾਰ ਦੇ ਨਾਲ ਕਹਿਣਾ ਨਹੀਂ ਮੈਨੂੰ ਜ਼ਿਆਦਾ ਪਤਾ ਹੈਗਾ ਤਾਂ ਫਿਰ ਕਾਹਦੀ ਨਿਮਰਤਾ ਬੇਟਾ ਬਾਬਾ ਜੀ ਜਿਹੜੇ ਪੰਜ ਅਵਗੁਣ ਹੁੰਦੇ ਆ ਕਾਮ ਕ੍ਰੋਧ ਵਗੈਰਾ ਕਈ ਵਾਰੀ ਬਹੁਤ ਹਾਵੀ ਹੋ ਜਾਂਦੇ ਆ ਤੇ ਉਹਨਾਂ ਤੋਂ ਕਿਵੇਂ ਬਚਿਆ ਜਾ ਬੇਟਾ ਉਹ ਵੀ ਦੇਖੋ ਆਪਾਂ ਨਹੀਂ ਜ਼ਬਰਦਸਤੀ ਨਹੀਂ ਇਹਨਾਂ 'ਤੇ ਕਾਬੂ ਪਾ ਸਕਾਂਗੇ ਜੇ ਆਪਾਂ ਸੋਚਦੇ ਹਾਂ ਕਿ ਆਪਾਂ ਸਪਰੈਸ ਕਰ ਲਵਾਂਗੇ ਉਹ ਵੀ ਨਹੀਂ ਸਾਡੇ ਤੋਂ ਹੋਊਗਾ ਮਹਾਰਾਜ ਜੀ ਸਮਝਾਇਆ ਕਰਦੇ ਸੀ ਕਿ ਜੇ ਆਪਾਂ ਭਜਨ ਸਿਮਰਨ ਕਰਾਂਗੇ ਅੰਦਰੋਂ ਰਸ ਆਊਗਾ ਤਾਂ ਇਹ ਫਿੱਕੇ ਪੈਣਗੇ ਸੋ ਆਪਾਂ ਕੀ ਕਰਨਾ ਉਹਦੇ ਉੱਤੇ ਧਿਆਨ ਦੇਈਏ ਬਜਾਏ ਦੇ ਕਿ ਨੰਨਾ ਲੈ ਕੇ ਚੱਲੀਏ ਕਿ ਇਹ ਨਹੀਂ ਕਰਨਾ ਆਹ ਨਹੀਂ ਕਰਨਾ ਆਹ ਨਹੀਂ ਕਰਨਾ ਤੁਸੀਂ ਧਿਆਨ ਦਿਓ ਕਿ ਕੀ ਕਰਨਾ ਉਹ ਕਰੋਗੇ ਅੰਦਰੋਂ ਰਸ ਆਊਗਾ ਆਪਣੇ ਆਪ ਤਾਕਤ ਮਿਲੂਗੀ ਕਿ ਆਪਾਂ ਇਹਨਾਂ ਦੇ ਉੱਤੇ ਕਾਬੂ ਪਾ ਸਕੀਏ ਠੀਕ ਹੈ ਪੋਜ਼ਿਟਿਵਲੀ ਚੱਲ ਠੀਕ ਰਸ ਸ਼ੁਕਰ ਹੈ ਬਾਬਾ ਜੀ ਸ਼ੁਕਰ ਹੈ ਸਭ ਚੀਜ਼ਾਂ ਲਈ ਤੁਹਾਡਾ ਬਹੁਤ ਸ਼ੁਕਰ ਹੈ ਬਾਬਾ ਜੀ ਜੋ ਤੁਹਾਡਾ ਹੁਕਮ ਹੈ ਭਜਨ ਸਿਮਰਨ 'ਤੇ ਬੈਠਣ ਦਾ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਬੈਠਣ ਦੀ ਬਟ ਬਾਬਾ ਜੀ ਜਿਹੜੀ ਕੰਟੀਨਿਊਸਲੀ ਲੈ ਹੁੰਦੀ ਹੈ ਨਾ ਬਾਬਾ ਜੀ ਉਹ ਨਹੀਂ ਬਣਦੀ ਗੀ ਬੇਟਾ ਦੇਖੋ ਅੰਤ ਵਿੱਚ ਸਾਰੀ ਚੀਜ਼ ਪਿਆਰ ਦੇ ਉੱਤੇ ਆ ਜਾਂਦੀ ਹੈ ਹੁਣ ਆਪਣੀਆਂ ਸਾਰੀਆਂ ਦੀਆਂ ਪ੍ਰਾਇਓਰਿਟੀਜ਼ ਹੈ ਕਿਸੇ ਦੀ ਪ੍ਰਾਇਓਰਿਟੀ ਮਾਂ ਬਾਪ ਹੈ ਕਿਸੇ ਦੀ ਬਾਲ ਬੱਚੇ ਹੈ ਕਿਸੇ ਦੀ ਕੋਈ ਹੋਰ ਹੈ ਕਿਸੇ ਦੀ ਧਨ ਦੌਲਤ ਹੈ ਹੁਣ ਜਿਹੜੀ ਚੀਜ਼ ਸਾਡੀ ਪ੍ਰਾਇਓਰਿਟੀ ਹੋਊਗੀ ਉੱਥੇ ਆਪਾਂ ਕੰਪਰੋਮਾਈਜ਼ ਨਹੀਂ ਕਰਾਂਗੇ ਜਿੱਥੇ ਪ੍ਰਾਇਓਰਿਟੀ ਨਹੀਂ ਹੋਊਗੀ ਆਪਾਂ ਸੋਚਦੇ ਚਲ ਅੱਜ ਨਹੀਂ ਕੱਲ੍ਹ ਕਰ ਲਾਂਗੇ ਕੱਲ੍ਹ ਨਹੀਂ ਪਰਸੋਂ ਕਰ ਲਾਂਗੇ ਠੀਕ ਹੈ ਨਾ ਨੁਕਸਾਨ ਕਿਹਦਾ ਹੋਊਗਾ ਜਿੰਨਾ ਚਿਰ ਇਹਨੂੰ ਆਪਾਂ ਪ੍ਰਾਇਓਰਿਟੀ ਸਮਝ ਕੇ ਬੈਠਾਂਗੇ ਨਹੀਂ ਅਸੀਂ ਪਰਖਾਂ 'ਚ ਪੈ ਜਾਂਦੇ ਇੱਥੇ ਬੇਟਾ ਸਾਡੀ ਪਰਖ ਨਹੀਂ ਚੱਲਣੀ ਬਾਬਾ ਜੀ ਮਤਲਬ ਕਿ ਮੈਂ ਸਮਝਦੀ ਹਾਂ ਮੇਰਾ ਰਾਤ ਹੁੰਦਿਆਂ ਵੀ ਰਾਤ ਨੂੰ ਬੈਠਣਾ ਸਿਮਰਨ 'ਤੇ ਸਵੇਰੇ ਵੀ ਬੈਠਣਾ ਬਿਨਾਂ ਅਲਾਰਮ ਲਗਾਏ 2 ਤੋਂ 4 ਦੇ ਵਿੱਚ ਮੇਰੀ ਜਾਗ ਖੁੱਲ੍ਹ ਜਾਂਦੀ ਹੈ ਬਟ ਕਦੀ ਮਤਲਬ ਕਿ ਮਨ ਜਿੱਤ ਜਾਂਦਾ ਕਦੀ ਮਨ ਨੂੰ ਮੈਂ ਵੀ ਹਰਾ ਦਿੰਦੀ ਹਾਂ ਮੈਂ ਬੈਠ ਜਾਂਦੀ ਹਾਂ ਪਰ ਮੈਂ ਚਾਹੁੰਦੀ ਹਾਂ ਕਿ ਤੁਹਾਡੀ ਬੇਟੀ ਜਿੱਤੇ ਮਨ ਹਾਰੇ ਬੇਟਾ ਤੁਸੀਂ ਬੈਠੋ ਮਨ ਲੱਗੇ ਜਾਂ ਨਾ ਲੱਗੇ ਬੈਠੋ ਬੈਠਣ ਦੀ ਆਦਤ ਪਾਓ ਬੇਟਾ ਜਿੰਨਾ ਚਿਰ ਆਪਾਂ ਬੈਠਾਂਗੇ ਨਹੀਂ ਹੁਣ ਬੱਚਾ ਕਹੇ ਮੇਰਾ ਨਹੀਂ ਮਨ ਲੱਗਦਾ ਮੈਂ ਨਹੀਂ ਸਕੂਲ ਜਾਣਾ ਤੁਸੀਂ ਭਾਵੇਂ ਕੰਨ ਖਿੱਚ ਕੇ ਭਾਵੇਂ ਪਿਆਰ ਦੇ ਨਾਲ ਭਾਵੇਂ ਡਾਂਟ ਮਾਰ ਕੇ ਭੇਜੋਗੇ ਕਿ ਨਹੀਂ ਭੇਜੋਗੇ
ਹੁਣ ਰੋਜ਼ ਜਾਊਗਾ, ਆਦਤ ਪੈ ਜੂਗੀ ਤਾਂ ਕੁਛ ਪੱਲੇ ਪਊਗਾ, ਤੇ ਜੇ ਜਾਊਗਾ ਹੀ ਨਹੀਂ ਤਾਂ ਪੱਲੇ ਕੀ ਪਊਗਾ। ਸੋ ਇਸ ਕਰਕੇ ਬੇਟਾ ਆਪਣਾ ਕੰਮ ਹੈ ਬੈਠਣ ਦਾ, ਆਪਾਂ ਨਤੀਜਾ ਨਹੀਂ ਦੇਖਣਾ। ਮੈਂ ਨਤੀਜਾ ਨਹੀਂ ਦੇਖਦੀ ਬਾਬਾ ਜੀ, ਮੈਂ ਬੈਠਦੀ ਵੀ ਹਾਂ, ਅਤੇ ਜਿਵੇਂ ਹੁਣ ਦੋ ਤੋਂ ਚਾਰ 'ਚ ਸਪੋਜ਼ ਕਰੋ ਮੈਂ 3 ਵਜੇ ਉੱਠ ਕੇ ਬੈਠ ਗਈ ਹਾਂ, ਕਿਸੇ ਟਾਈਮ ਉਹ ਮੈਂ ਗਿਣਤੀ 'ਚੋਂ ਨਹੀਂ ਪੈਂਦੀ ਕਿੰਨਾ ਬੈਠੀ ਕਿੰਨਾ ਨਹੀਂ, ਬਾਅਦ ਵਿੱਚੋਂ ਫਿਰ ਮੈਂ ਸੋ ਜਾਂਦੀ ਹਾਂ, ਅਤੇ ਉਹ ਚੱਲ ਜਾਂਦਾ ਕਿ ਉਸ ਟਾਈਮ ਜਾਗ ਹੀ ਰਹਿਣਾ ਚਾਹੀਦਾ। ਬੇਟਾ ਵੈਸੇ ਤਾਂ ਮਾਲਕ ਨੂੰ ਯਾਦ ਕਰਨ ਵਾਸਤੇ ਕੋਈ ਖਾਸ ਵਕਤ ਦੀ ਲੋੜ ਨਹੀਂ ਗੀ, ਤੁਸੀਂ ਆਪਣੀ ਪਲੈਨਿੰਗ ਇਸ ਤਰ੍ਹਾਂ ਬਣਾਓ ਨਾ ਕਿ ਜੇ ਕੰਮ ਕਾਜ 7 ਵਜੇ ਸ਼ੁਰੂ ਕਰਨਾ ਹੈ, ਮੈਨੂੰ ਘੰਟਾ ਲੱਗਦਾ ਤਿਆਰ ਹੋਣ ਨੂੰ, ਤਾਂ ਫਿਰ ਮੈਂ ਉਸ ਹਿਸਾਬ ਦੇ ਨਾਲ 2.5 ਘੰਟੇ ਕੱਢਾਂ। ਜ਼ਰੂਰੀ ਨਹੀਂ ਕਿ ਸਿਰਫ 3 ਵਜੇ ਤੋਂ, 4 ਵਜੇ ਤੋਂ ਸ਼ੁਰੂ ਕਰ ਸਕਦੇ ਹੋ, 5 ਵਜੇ ਤੋਂ ਸ਼ੁਰੂ ਕਰਦੇ ਹੋ। ਹੋਣਾ ਇਹ ਚਾਹੀਦਾ ਕਿ ਭਜਨ ਸਿਮਰਨ ਕਰਕੇ ਜਿਹੜਾ ਮਾਹੌਲ ਬਣਾਇਆ ਨਾ, ਉਹਨੂੰ ਲੈ ਕੇ ਆਪਾਂ ਸਾਰਾ ਦਿਨ ਸ਼ੁਰੂ ਕਰੀਏ। ਮਗਰ ਬਹਿ ਕਿਸੇ ਵੀ ਵਕਤ ਸਕਦੇ ਹਾਂ, ਪਹਿਲਾਂ ਤਾਂ ਬੈਠਣ ਦੀ ਆਦਤ ਪਾਓ। ਆਪਾਂ ਨਾ ਬਰੀਕੀ 'ਚ ਜ਼ਿਆਦਾ ਚਲੇ ਜਾਂਦੇ ਹਾਂ ਜੀ, ਮੈਂ 3 ਵਜੇ ਉੱਠਣਾ, ਅੱਧਾ ਘੰਟਾ ਮਸਾਂ ਬੈਠਾ ਜਾਂਦਾ, ਫਿਰ ਲੁੜਕ ਜਾਂਦੇ ਹਾਂ ਆਪਾਂ। ਪਹਿਲਾਂ ਬੈਠਣ ਦੀ ਆਦਤ ਪਾਓ, ਕਹੋ ਕਿ ਮੈਂ 2.5 ਘੰਟੇ ਪੂਰੇ ਕਰਨੇ, ਜਦੋਂ ਮਰਜ਼ੀ ਬੈਠੋ। ਔਰ ਜਦੋਂ ਬੈਠਣ ਦੀ ਆਦਤ ਪੈ ਗਈ ਨਾ ਬੇਟਾ, ਫਿਰ ਭਾਵੇਂ 3 ਵਜੇ ਭਾਵੇਂ 2 ਵਜੇ ਫਿਰ ਬੈਠਿਆ ਜਾ। ਠੀਕ ਹੈ ਬਾਬਾ ਜੀ। ਬਾਬਾ ਜੀ ਪਹਿਲਾ ਸਵਾਲ ਹੈ ਕਿ ਜਦੋਂ ਸਿਮਰਨ ਕਰਦੇ ਹਾਂ ਸ਼ਬਦ ਸੁਣਾਈ ਦੇਣ ਲੱਗ ਪਵੇ, ਅਤੇ ਸਿਮਰਨ ਛੱਡ ਦੇਣਾ ਚਾਹੀਦਾ ਜਾਂ ਉਹਨੂੰ ਸੁਣਦੇ ਰਹਿਣਾ ਚਾਹੀਦਾ? ਬੇਟਾ ਕੁਛ ਕੁਛ ਵਕਤ ਤਾਂ ਜ਼ਰੂਰ ਸਿਮਰਨ ਕਰੋ, ਕਿਉਂਕਿ ਹਾਲੇ ਤੀਕਰ ਉਹ ਚੀਜ਼ ਪੱਕੀ ਨਹੀਂ। ਮਗਰ ਜੇ ਤੁਸੀਂ ਸਮਝਦੇ ਹੋ ਕਿ ਨਹੀਂ, ਆਵਾਜ਼ ਮੈਨੂੰ ਬਹੁਤ ਚੰਗੀ ਤਰ੍ਹਾਂ ਸੁਣਾਈ ਦੇ ਰਹੀ ਹੈ, ਫਿਰ ਥੋੜ੍ਹੀ ਦੇਰ ਸਿਮਰਨ ਕਰਕੇ ਜ਼ਿਆਦਾ ਭਜਨ ਕਰਨਾ। ਹਾਂਜੀ, ਦਿੱਤੇ ਗਏ ਆਸਣ ਦੇ ਵਿੱਚ ਸ਼ਬਦ ਸੁਣਨਾ ਚਾਹੀਦਾ ਜਾਂ ਹੋਰ ਵੀ ਆਸਣ ਵਿੱਚ ਸੁਣ ਸਕਦੇ ਹਾਂ? ਬੇਟਾ ਭਜਨ ਦਾ ਆਸਣ ਅਪਣਾ ਲਓ। ਅਵਸਥਾ ਤਾਂ ਸਾਡੀ ਇਹ ਹੋਣੀ ਚਾਹੀਦੀ ਹੈ ਕਿ ਸਾਨੂੰ ਤਾਂ 24 ਘੰਟੇ ਸ਼ਬਦ ਸੁਣਾਈ ਦੇਣਾ ਚਾਹੀਦਾ ਬੇਟਾ। ਦੂਜਾ ਸਵਾਲ ਹੈ ਜੀ, ਦੁਨੀਆਂ ਦੇ ਵਿੱਚ ਧੁਰ ਧਾਮ ਤੋਂ ਸਤਿਗੁਰੂ ਆਉਂਦੇ ਜੀ, ਸਤਿਗੁਰੂ ਨਾਨਕ ਆਏ, ਗੁਰੂ ਗੋਬਿੰਦ ਸਿੰਘ ਜੀ ਆਏ ਹੈ, ਸੰਤ ਕਬੀਰ ਜੀ ਆਏ, ਸੰਤ ਰਵਿਦਾਸ ਜੀ ਆਏ ਹੈ, ਉਹਨਾਂ ਦੀ ਮੁਖਾਲਫਤ ਬਹੁਤ ਹੋਈ ਹੈ ਜੀ, ਉਹ ਮੁਖਾਲਫਤ ਕਰਨ ਵਾਲੇ ਉਹਨਾਂ ਨੂੰ ਪਹਿਚਾਣ ਕਿਉਂ ਨਹੀਂ ਸਕੇ? ਔਰ ਜਦਕਿ ਉਹ ਬੁੱਧੀਜੀਵੀ ਸੀਗੇ, ਉਹ ਵਿਦਵਾਨ ਸੀਗੇ, ਅਤੇ ਸੰਤਾਂ ਨੇ ਉਹਨਾਂ ਦੀ ਮੁਖਾਲਫਤ ਨੂੰ ਸੁਣ ਕੇ ਕਿਆ ਮਹਿਸੂਸ ਕੀਤਾ? ਬੇਟਾ ਆਪਾਂ ਤਾਂ ਕਿਸੇ ਨੂੰ ਵੀ ਨਹੀਂ ਪਹਿਚਾਣਦੇ, ਸਾਡੀ ਤਾਂ ਮੱਤ ਦੇ ਉੱਤੇ ਇੰਨਾ ਪੜਦਾ ਪਿਆ ਹੋਇਆ ਹੈਗਾ, ਅਸੀਂ ਤਾਂ ਘਰ 'ਚ ਵੀ ਸੋਣਾ ਪਿਆ ਹੋਵੇ ਸਾਨੂੰ ਪਹਿਚਾਣ ਨਹੀਂ ਹੁੰਦੀ, ਤਾਂ ਆਪਾਂ ਉਹਨਾਂ ਦੀ ਕੀ ਪਹਿਚਾਣ ਕਰਨੀ ਸੀ ਬੇਟਾ? ਸੋ ਬੇਟਾ ਹਰੇਕ ਸੰਤ ਮਹਾਤਮਾ ਨਾ ਜੋ ਉਹਦੇ ਹਿੱਸੇ ਦੇ ਜੀਵ ਹੁੰਦੇ ਆ, ਉਹਨਾਂ ਨੂੰ ਲੈਣ ਵਾਸਤੇ ਆਉਂਦਾ, ਠੀਕ ਹੈ, ਔਰ ਉਹੀ ਧਿਆਨ ਦਿੰਦੇ ਆ, ਬਾਕੀ ਨਹੀਂ ਧਿਆਨ ਦਿੰਦੇ। ਹੁਣ ਦੇਖੋ ਪੰਜਾਬ 'ਚ ਹੀ ਰਹੇ ਆ ਆਪਣੇ ਸਿੱਖ ਗੁਰੂ, ਪਰ ਸਾਰਿਆਂ ਨੇ ਤਾਂ ਨਹੀਂ ਨਾਲ ਲੱਗੇ ਨਾ, ਜਦਕਿ ਵੱਡੇ ਮਹਾਰਾਜ ਜੀ ਆਏ ਉਹਨਾਂ ਦੀ ਵੀ ਮੁਖਾਲਫਤ ਹੋਈ। ਨਹੀਂ ਨਹੀਂ ਉਹ ਤਾਂ ਕੋਈ ਨਾ, ਪਰ ਬੇਟਾ ਜੋ ਪਹਿਲਾਂ ਲਿਖਾ ਕੇ ਲਿਆਇਆ ਉਹਨੇ ਆਵਾਜ਼ ਸੁਣਨੀ ਹੈ। ਸੋ ਇਸ ਕਰਕੇ ਆਪਾਂ ਨਹੀਂ ਪਰਖਾਂ 'ਚ ਪੈਣਾ, ਆਪਾਂ ਤਾਂ ਇਹ ਦੇਖਣਾ ਜਿਹਦੇ ਕਰਮ ਚੰਗੇ ਹੈ ਉਹ ਸਮਝ ਲੈਂਦਾ, ਜਿਹਦੇ ਕਰਮ ਭਾਰੀ ਹੈ ਉਹ ਨਹੀਂ ਸਮਝਦਾ, ਠੀਕ ਹੈ। ਸੋ ਆਪਾਂ ਤਾਂ ਆਪਣਾ ਰਸਤਾ ਦੇਖਣਾ। ਇਸ ਕੋਵਿਡ-19 ਦੇ ਦੁੱਖ ਭਰੇ ਸਮੇਂ ਦੇ ਵਿੱਚ ਸਾਰੇ ਵਰਲਡ 'ਤੇ ਦਇਆ ਮਿਹਰ ਵਰਸੇ ਜੀ। ਰਾਸਤਾ ਬਾਬਾ ਜੀ, ਸਭ ਤੋਂ ਪਹਿਲੇ ਤਾਂ ਮੈਂ ਅੱਜ ਆਪਣੇ ਆਪ ਨੂੰ ਇੰਨਾ ਖੁਸ਼ ਨਸੀਬ ਸਮਝ ਰਿਹਾ ਕਿ ਜੋ ਆਪ ਜੀ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਬਾਕੀ ਬਾਬਾ ਜੀ ਮੈਂ ਆਰਮੀ 'ਚ ਸਰਵਿਸ ਕਰਦਾ, ਮੇਰਾ ਇੱਕ ਬੇਟਾ ਹੈ, ਫੈਮਿਲੀ ਮੇਰੀ ਸਾਰੀ ਖੁਸ਼ਹਾਲ ਹੈ। ਸਭ ਜੀ ਨੂੰ ਆਪ ਜੀ ਨੇ ਨਾਮਦਾਨ ਦੀ ਬਖਸ਼ਿਸ਼ ਕੀਤੀ ਹੋਈ ਹੈ। ਬਾਕੀ ਬਾਬਾ ਜੀ ਇੱਕ ਛੋਟਾ ਜਿਹਾ ਸਵਾਲ ਹੈ ਕਿ ਭਜਨ ਸਿਮਰਨ ਦੀ ਜਦ ਵੀ ਅਸੀਂ ਬੈਠਣ ਦੀ ਮੈਂ ਕੋਸ਼ਿਸ਼ ਕਰਦਾ ਅਤੇ ਕੁਛ ਮਨ ਜਿਹਾ ਹਟ ਜਾਂਦਾ ਪਿੱਛੇ, ਅਤੇ ਥੋੜ੍ਹਾ ਬੇਟਾ ਇਹੀ ਤਾਂ ਚੀਜ਼ ਹੈ ਨਾ ਸਮਝਣ ਵਾਲੀ, ਕਿ ਜੇ ਆਪਾਂ ਨੂੰ ਕਿਹਾ ਜਾਵੇ ਕਿ ਜੀ ਪਹਾੜੀ ਦੇ ਉੱਤੇ ਜਾ ਕੇ ਉੱਥੇ ਤੁਸੀਂ ਕੁਛ ਕਰਨਾ, ਫੱਟ ਦੇਣੇ ਚਲੇ ਜਾਵਾਂਗੇ ਆਪਾਂ। ਸਾਨੂੰ ਕਿਹਾ ਜਾਵੇ ਜੀ ਪੁੱਠੇ ਲਟਕਣਾ ਜਾਂ ਆਪਣੀਆਂ ਕੂਹਣੀਆਂ ਦੇ ਬਲ ਦੇ ਉੱਤੇ ਐਂ ਜਾਣਾ ਹੈਗਾ, ਇਹ ਚੀਜ਼ਾਂ ਸਾਡੇ ਵਾਸਤੇ ਆਸਾਨ ਹੈ। ਇੱਥੇ ਸੰਤ ਮਤ ਵਿੱਚ ਸਾਨੂੰ ਕਿਹਾ ਜਾਂਦਾ ਕੁਛ ਨਹੀਂ ਕਰ, ਚੁੱਪ ਕਰਕੇ ਬਹਿ ਜਾਓ, ਸਾਨੂੰ ਉਹ ਮੁਸ਼ਕਿਲ ਹੋਇਆ ਪਿਆ ਬੇਟਾ ਜੀ। ਬਾਬਾ ਉਹ ਤਾਂ ਸਭ ਤੋਂ ਆਸਾਨ ਹੋਣਾ ਚਾਹੀਦਾ ਸੀਗਾ,
ਸੋ ਬੇਟਾ ਤੁਸੀਂ ਦੱਸੋ ਕਿ ਹੁਣ ਆਪਣਾ ਦੇਖੋ ਬਾਲ ਬੱਚਿਆਂ ਵਾਸਤੇ ਆਪਾਂ ਕਿੰਨੀਆਂ ਕੁਰਬਾਨੀਆਂ ਦਿੰਦੇ, ਬਾਲ ਬੱਚਿਆਂ ਵਾਸਤੇ ਇਨਸਾਨ ਕੀ ਕੁਛ ਨਹੀਂ ਕਰਦਾ, ਉਹੀ ਬਾਲ ਬੱਚੇ ਜੋ ਆਪਾਂ ਕਰਦੇ ਹਾਂ ਉਹਦੀ ਕਦਰ ਨਾ ਕਰੇ ਤਾਂ ਆਪਾਂ ਨੂੰ ਚੰਗਾ ਲੱਗੂਗਾ ਬੇਟਾ? ਜੀ ਬਾਬਾ, ਤਾਂ ਉਹ ਸਾਡਾ ਪਿਤਾ ਹੈ ਬੇਟਾ, ਸਾਰਾ ਕੁਛ ਉਹਨੇ ਦਿੱਤਾ, ਸਾਨੂੰ ਕਦਰ ਕਰਨੀ ਚਾਹੀਦੀ ਹੈ ਕਿ ਨਹੀਂ ਕਦਰ ਕਰਨੀ ਚਾਹੀਦੀ? ਜੀ ਬਾਬਾ, ਸਾਨੂੰ ਬਹਿ ਕੇ ਉਹਦਾ ਸ਼ੁਕਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਬੇਟਾ? ਜੀ ਬਾਬਾ, ਉਹ ਅੱਗੇ ਵੀ ਉਹਨੇ ਹੀ ਦੇਣਾ। ਹੁਣ ਦੁਨੀਆਂ ਵਾਸਤੇ ਜਿੰਨਾ ਵਕਤ ਕੱਢਦੇ ਹਾਂ, ਹਾਲਾਂਕਿ ਦੁਨੀਆਂ ਨੇ ਕੁਛ ਨਹੀਂ ਦੇਣਾ, ਦੁਨੀਆਂ ਨੇ ਤਾਂ ਮਜ਼ਾਕ ਹੀ ਦੇਖਣਾ ਤੁਹਾਡਾ, ਮਗਰ ਉਹਨਾਂ ਵਾਸਤੇ ਆਪਾਂ ਫਿਰ ਵੀ ਵਕਤ ਕੱਢਦੇ ਹਾਂ। ਔਰ ਜਿਹਨੇ ਸਾਥ ਦੇਣਾ ਹੈ ਔਰ ਜਿਹੜਾ ਅੱਗੇ ਵੀ ਦੇਊਗਾ ਉਹਨੂੰ ਆਪਾਂ ਭੁੱਲੀ ਬੈਠੇ। ਜੀ ਬਾਬਾ, ਇਹ ਤਾਂ ਬੇਟਾ ਫਿਰ ਸਾਨੂੰ ਸਾਡੀ ਸਮਝ ਦੀ ਕਮੀ ਹੈ ਨਾ। ਬਾਕੀ ਬਾਬਾ ਜੀ, ਪਰਿਵਾਰ ਤੇ ਆਪਣਾ ਹੱਥ ਰੱਖਿਓ ਔਰ ਆਪਣੀ ਦਇਆ ਮਿਹਰ ਬਖਸ਼ਿਸ਼ ਕਰੋ। ਆਰਾਮ ਸੇ। ਰਾਧਾ ਸਵਾਮੀ ਜੀ, ਬਈ ਮੈਂ ਅੱਜ ਆਪਣੀ ਹੁਣ ਤੱਕ ਦੀ ਲਾਈਫ 'ਚ ਫਸਟ ਟਾਈਮ ਕਿਸ ਰਾਧਾ ਸਵਾਮੀ ਦੇ ਡੇਰੇ 'ਚ ਐਂਟਰ ਕੀਤਾ ਸੀ ਔਰ ਅੱਜ ਮੈਨੂੰ ਫਸਟ ਟਾਈਮ ਹੀ ਇੱਥੇ ਆਉਣ ਦਾ ਮੌਕਾ ਮਿਲਿਆ। ਕੁਐਸਚਨਿੰਗ ਦੇ ਵਿੱਚ ਮੈਂ ਬੈਠਾ ਔਰ ਸਭ ਤੋਂ ਪਹਿਲਾ ਨੰਬਰ ਮੇਰਾ ਨਿਕਲਿਆ, ਉਹਦੇ ਲਈ ਸ਼ੁਕਰੀਆ ਬਹੁਤ ਬਹੁਤ। ਬਾਬਾ, ਮੇਰੀ ਬੇਟੀ ਹੈ ਇੱਕ 18 ਸਾਲ ਦੀ, ਔਟਿਸਟਿਕ ਹੈ, ਉਹਦੇ ਲਈ ਆਸ਼ੀਰਵਾਦ ਦੇ ਦੋ ਲਫ਼ਜ਼ ਕਰਦੇ। ਬੇਟਾ ਤੁਸੀਂ ਦੇਖੋਗੇ ਨਾ, ਮਾਲਕ ਪਕਸ਼ਪਾਤ ਨਹੀਂ ਕਰਦਾ ਕਿਸੇ ਨਾਲ। ਜਿਸ ਦੌਰ ਚੋਂ ਵੀ ਕੋਈ ਵੀ ਆਤਮਾ ਗੁਜ਼ਰ ਰਹੀ ਹੈ ਉਹ ਕਰਮਾਂ ਦਾ ਹਿਸਾਬ ਕਿਤਾਬ ਹੈ। ਔਰ ਜੇ ਮਾਲਕ ਪਕਸ਼ਪਾਤ ਨਹੀਂ ਕਰਦਾ, ਸਾਨੂੰ ਕਿਉਂ ਲੱਗਦਾ ਕਿ ਵੀ ਕਿਸੇ ਨੂੰ ਜ਼ਿਆਦਾ ਦੇਤਾ, ਕਿਸੇ ਨੂੰ ਘੱਟ ਦੇਤਾ? ਤੁਸੀਂ ਦੇਖੋਗੇ ਕਿ ਜਿਹਦੇ ਵਿੱਚ ਇੱਕ ਚੀਜ਼ ਦੀ ਕਮੀ ਹੈ ਨਾ, ਦੂਜੇ ਪਾਸੇ ਉਹਨੂੰ ਕਿਤੇ ਜ਼ਿਆਦਾ ਗੁਣ ਦਿੱਤੇ ਹੋਏ ਹੈ। ਸਾਨੂੰ ਸਿਰਫ ਪਹਿਚਾਨਣ ਦੀ ਲੋੜ ਹੈ ਬੇਟਾ। ਆਪਾਂ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਮਾਲਕ ਨੇ ਦੇਖੋ ਸਾਨੂੰ ਕਿੰਨਾ ਕਾਬਿਲ ਸਮਝਿਆ ਕਿ ਅਸੀਂ ਇਹੋ ਜਿਹੇ ਬੱਚੇ ਦੀ ਸੇਵਾ ਕਰ ਸਕੀਏ, ਇਹੋ ਜਿਹੇ ਬੱਚੇ ਦੀ ਦੇਖਭਾਲ ਕਰ ਸਕੀਏ। ਘਬਰਾਉਣਾ ਨਹੀਂ ਗਾ ਬੇਟਾ, ਘਬਰਾਉਣਾ ਨਹੀਂ ਕਦੇ ਵੀ। ਮੈਂ ਉਹਦੇ ਲਈ ਵਰੀ ਨਹੀਂ ਕਰ ਰਿਹਾ ਸਰ, ਉਹ ਬਿਲਕੁਲ ਜੋ ਪਰਮਾਤਮਾ ਨੇ ਡਿਊਟੀ ਲਾਈ ਹੈ ਮੈਂ ਕਰਦਾ ਦਿਨ ਰਾਤ ਉਹਦੀ। ਬਸ ਤੁਹਾਡੇ ਵੱਲੋਂ ਆਸ਼ੀਰਵਾਦ ਦੀ ਡਿਮਾਂਡ, ਬਾਕੀ ਪਰਿਵਾਰ ਤੇ ਮਾਲਕ ਜ਼ਰੂਰ ਬਖਸ਼ਿਸ਼ ਕਰੂਗਾ ਬੇਟਾ। ਇਹ ਇਹੋ ਜਿਹੀਆਂ ਆਤਮਾਵਾਂ ਨਾ ਬੜੀਆਂ ਹੰਬਲ ਔਰ ਸੱਚੇ ਦਿਲ ਦੀਆਂ ਹੁੰਦੀਆਂ, ਕਦਰ ਕਰ। ਆਪ ਜੀ ਦੀ ਬਖਸ਼ਿਸ਼ ਨਾਲ ਕੋਸ਼ਿਸ਼ ਕਰਦੇ ਹਾਂ ਵੀ ਸਿਮਰਨ ਦੇ ਵਿੱਚ ਨਾਗਾ ਨਾ ਪਵੇ, ਪਰ ਬਾਬਾ ਜੀ ਕਦੇ ਕਦੇ ਭਜਨ ਦੇ ਵਿੱਚ ਨਾਗਾ ਪੈ ਜਾਂਦਾ। ਕੀ ਆਪਣੇ ਸਿਮਰਨ ਦੇ ਨਾਲ ਕਰਮਾਂ ਦਾ ਹਿਸਾਬ ਕਿਤਾਬ ਸਾਰਾ ਖਤਮ ਹੋ ਸਕਦਾ? ਇਕੱਲਾ ਬੇਟਾ, ਘਰ 'ਚ ਬੀਬੀਆਂ ਰੋਟੀ ਬਣਾਉਂਦੀਆਂ, ਰੋਟੀ ਬਣਾਉਣ ਵੇਲੇ ਪਹਿਲਾਂ ਦਾਲ ਨੂੰ ਸਾਫ ਕਰਨਗੀਆਂ, ਚੁਗਣਗੀਆਂ, ਉਹੋ ਜਿਹੀ ਦਾਲ ਖਾਓਗੇ ਤੁਸੀਂ? ਨਹੀਂ, ਉਹ ਤਾਂ ਸਿਰਫ ਤਿਆਰੀ ਹੈ ਨਾ, ਜਿੰਨਾ ਚਿਰ ਉਹਨੂੰ ਬਣਾ ਕੇ ਤਾਂ ਖਾਵਾਂਗੇ ਤਾਂ ਸਾਡੀ ਭੁੱਖ ਮਿਟੂਗੀ ਬੇਟਾ, ਨਹੀਂ ਤਾਂ ਕੱਚੀ ਰਹਿ ਜੂਗੀ। ਸੋ ਉਸੇ ਤਰ੍ਹਾਂ ਬੇਟਾ, ਸਿਮਰਨ ਤਾਂ ਸਿਰਫ ਸ਼ੁਰੂਆਤ ਹੈ ਮਨ ਨੂੰ ਇਕਾਗਰ ਕਰਨ ਵਾਸਤੇ, ਅਸਲ ਤਾਂ ਭਜਨ ਹੈ। ਜਿੰਨਾ ਚਿਰ ਆਪਾਂ ਸ਼ਬਦ ਦੇ ਨਾਲ ਨਹੀਂ ਜੋੜਾਂਗੇ, ਤਾਕਤ ਤਾਂ ਸ਼ਬਦ ਵਿੱਚ ਹੈ। ਸੋ ਇਹ ਤਾਂ ਸ਼ੁਰੂਆਤ ਹੈ ਬੇਟਾ, ਕਿ ਸਿਮਰਨ ਦੇ ਨਾਲ ਖਿਆਲ ਨੂੰ ਇਕੱਠਾ ਕਰੀਏ, ਧਿਆਨ ਦੇ ਨਾਲ ਟਿਕਾਓ ਮਿਲਦਾ, ਔਰ ਫਿਰ ਸਾਡਾ ਅਸਲ ਸਫ਼ਰ ਸ਼ੁਰੂ ਹੁੰਦਾ ਜਿੱਥੇ ਆਪਾਂ ਪ੍ਰਕਾਸ਼ ਦੇ ਸਹਾਰੇ ਦੇ ਨਾਲ ਔਰ ਸ਼ਬਦ ਨੂੰ ਪਕੜਦੇ ਹੋਏ ਅੱਗੇ ਵੱਧਦੇ। ਕੀ ਸਿਮਰਨ ਦੇ ਆਸਣ ਦੇ ਵਿੱਚ ਆਪਾਂ ਭਜਨ ਕਰ ਸਕਦੇ ਹਾਂ? ਕਰ ਤਾਂ ਆਪਾਂ ਸਾਰੇ ਹੀ ਕਰਦੇ ਹਾਂ ਬੇਟਾ, ਵੈਸੇ ਤਾਂ ਜਿੱਥੇ ਤੱਕ ਸ਼ਬਦ ਦਾ ਸਵਾਲ ਹੈ ਬੇਟਾ, ਉਹ ਤਾਂ ਸਾਨੂੰ 24 ਘੰਟੇ ਸੁਣਨਾ ਚਾਹੀਦਾ। ਸ਼ਬਦ ਵੱਧਦਾ ਘੱਟਦਾ ਨਹੀਂ ਗਾ, ਸਾਡਾ ਧਿਆਨ ਵੱਧਦਾ ਘੱਟਦਾ। ਸੋ ਸ਼ੁਰੂਆਤ ਵਿੱਚ ਸੰਬੰਧ ਜੋੜਨ ਵਾਸਤੇ ਬਿਹਤਰ ਇਹੀ ਹੈ ਕਿ ਆਪਾਂ ਭਜਨ ਦਾ ਆਸਣ ਅਪਣਾਈਏ, ਮਗਰ ਅੱਗੇ ਜਾ ਕੇ ਇਹੋ ਜਿਹੀ ਅਵਸਥਾ ਬਣ ਜੂਗੀ ਕਿ ਆਪਾਂ ਭਾਵੇਂ ਜਿਸ ਮਰਜ਼ੀ ਆਸਣ ਵਿੱਚ ਬੈਠੇ ਹੋਈਏ, ਸਾਰਾ ਕੁਛ ਆਪਣੇ ਆਪ। ਬਾਬਾ ਜੀ, ਸੇਵਾ ਔਰ ਸਿਮਰਨ ਦੇ ਵਿੱਚੋਂ ਪਹਿਲ ਕਿਹਨੂੰ ਦੇਣੀ ਚਾਹੀਦੀ? ਸਭ ਤੋਂ ਪਹਿਲਾਂ ਭਜਨ ਬੰਦਗੀ, ਫਿਰ ਬਾਹਰ ਵੀ ਸੇਵਾ। ਪਰਿਵਾਰ ਉੱਪਰ ਔਰ ਆਪਣੀ ਸੰਗਤ ਉੱਪਰ ਦਇਆ ਮਿਹਰ ਬਣਾਈ ਰੱਖਣਾ ਔਰ ਨਾਮਦਾਨ ਦੀ ਤਾਕਤ ਪੁੱਛਣਾ ਸਰ। ਬਾਬਾ ਜੀ, ਤੁਹਾਡਾ ਲੱਖ ਲੱਖ ਸ਼ੁਕਰ ਹੈ ਬਾਬਾ ਜੀ। ਬਾਬਾ ਜੀ, ਮੇਰਾ ਪੇਕਾ ਪਰਿਵਾਰ ਸਾਰਾ ਤੁਹਾਡੇ ਨਾਲ ਜੁੜਿਆ ਹੈ ਅਤੇ ਸਹੁਰਾ ਪਰਿਵਾਰ ਨਹੀਂ ਆਉਂਦਾ। ਅਤੇ ਬਾਬਾ ਜੀ, ਮੈਂ ਕਈ ਵੇਲੇ ਨਾ ਇੱਥੇ ਆਉਣ ਵਾਸਤੇ ਝੂਠ ਬੋਲਣਾ ਪੈਂਦਾ ਮੈਨੂੰ, ਅਤੇ ਬਾਬਾ ਜੀ ਮੈਂ ਸਹੀ ਕਰ ਰਹੀ ਹਾਂ ਜਾਂ ਨਹੀਂ ਮੈਨੂੰ ਪਤਾ ਨਹੀਂ ਬਾਬਾ ਜੀ। ਬੇਟਾ, ਝੂਠ ਤਾਂ ਨਹੀਂ ਬੋਲਣਾ ਚਾਹੀਦਾ, ਮਗਰ ਸਿਰਫ ਆਪਾਂ ਨਾ ਜੇ ਘਰ 'ਚ ਮਾਹੌਲ ਇਹੋ ਜਿਹਾ ਬਣਾਵਾਂਗੇ, ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਾਂਗੇ, ਸਾਰਿਆਂ ਨੂੰ ਪਿਆਰ ਦੇ ਨਾਲ ਪ੍ਰੇਮ ਦੇ ਨਾਲ ਚੱਲਾਂਗੇ, ਆਪਣੇ ਆਪ ਉਹਨਾਂ ਨੂੰ
ਹੋਊਗਾ ਕਿ ਅਸੀਂ ਵੀ ਇਹਦੇ ਵਾਸਤੇ ਕੁਛ ਕਰੀਏ। ਠੀਕ ਹੈ ਨਾ? ਹਾਂ, ਤਾਂ ਮਾਹੌਲ ਬਣਾਓ ਤੁਸੀਂ ਬੇਟਾ। ਤੇ ਬਾਬਾ ਜੀ, ਔਰ ਘਰ ਵਿੱਚ ਜਿੱਦਾਂ ਧੂਪ ਬੱਤੀ ਵਗੈਰਾ ਕਰਨੀ ਪੈਂਦੀ ਹੈ, ਮੈਨੂੰ ਨਾਮਦਾਨ ਮਿਲਿਆ ਤੇ ਕੋਈ ਕਰਮ ਕਾਂਡ ਤਾਂ ਨਹੀਂ ਬਣਦਾ ਅੱਗੇ? ਤੁਸੀਂ ਸਿਮਰਨ ਕਰਕੇ ਕਰ ਲਿਆ ਕਰੋ। ਹਾਂਜੀ ਬਾਬਾ ਜੀ, ਮੈਂ ਤੁਹਾਨੂੰ ਯਾਦ ਕਰਕੇ ਕਰਦੀ। ਕਈ ਵਾਰੀ ਆਪਾਂ ਨੂੰ ਨਾ ਬੇਟਾ ਦੂਜਿਆਂ ਦੀ, ਬਜ਼ੁਰਗਾਂ ਦੀ ਖੁਸ਼ੀ ਵਾਸਤੇ ਕਈ ਚੀਜ਼ਾਂ ਕਰਨੀਆਂ ਪੈਂਦੀਆਂ। ਠੀਕ ਹੈ, ਪੰਜ ਸਿਮਰਨ ਕਰਦੇ ਰਹੋ। ਠੀਕ ਹੈ, ਮਕਸਦ ਇਹ ਹੈ ਕਿ ਉਹ ਖੁਸ਼ ਰਹਿਣ। ਠੀਕ ਹੈ ਬਾਬਾ ਜੀ। ਬਾਬਾ ਜੀ, ਸਾਰੀ ਸੰਗਤ ਪਰ ਆਪਣੀ ਦਇਆ ਮਿਹਰ ਦਾ ਹੱਥ ਰੱਖਣਾ ਔਰ ਪਰਿਵਾਰ ਪਰ ਵੀ। ਬਾਬਾ ਜੀ, ਮੇਰਾ ਪਹਿਲਾ ਸਵਾਲ ਇਹ ਹੈ ਕਿ ਕਈ ਵਾਰ ਇਨਸਾਨ ਦੇ ਮਨ ਵਿੱਚ ਨਾਮਦਾਨ ਲੈਣ ਦੀ ਚਾਹਤ ਹੁੰਦੀ ਆ, ਪਰ ਉਹਨੂੰ ਮੌਕਾ ਨਹੀਂ ਮਿਲਦਾ ਤੇ ਉਹਦੀ ਡੈਥ ਹੋ ਜਾਂਦੀ ਆ, ਕੀ ਉਹਨੂੰ ਅਗਲੇ ਜਨਮ ਦੇ ਵਿੱਚ ਇਨਸਾਨੀ ਜਨਮ ਮਿਲੂਗਾ ਕਿ 84 ਲੱਖ ਜੂਨਾ ਭੁਗਤ ਕੇ ਹੀ ਦੁਬਾਰਾ ਆਉਣਾ ਪਊਗਾ ਨਾਮਦਾਨ ਲੈਣ ਵਾਸਤੇ? ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ ਬੇਟੇ। ਦੇਖੋ, ਜਿਹਦੇ ਮਨ ਚ ਰੂਹਾਨੀਅਤ ਦੀ ਚਾਹਤ ਹੈ ਨਾ, ਰਿਸ਼ਤਾ ਤੋਂ ਜਿੱਦਣ ਤੋਂ ਉਹਨੇ ਰਿਸ਼ਤਾ ਜੋੜਿਆ ਉਦੋਂ ਤੋਂ ਸ਼ੁਰੂ ਹੋ ਗਿਆ। ਨਾਮਦਾਨ ਦੇ ਵਕਤ ਸਿਰਫ ਸਾਨੂੰ ਸਮਝਾਇਆ ਜਾਂਦਾ ਕਿ ਆਪਾਂ ਭਜਨ ਸਿਮਰਨ ਕਿਵੇਂ ਕਰਨਾ, ਰਿਸ਼ਤਾ ਤਾਂ ਉਦੋਂ ਤੋਂ ਸ਼ੁਰੂ ਹੋ ਗਿਆ ਬੇਟਾ। ਸੋ ਬਾਕੀ ਅੱਗੇ ਮਾਲਕ ਦੀ ਬਖਸ਼ਿਸ਼ ਹੈ। ਠੀਕ ਹੈ ਨਾ? ਸੋ ਆਪਾਂ ਤਾਂ ਉਹਦੇ ਨਾਲ ਰਿਸ਼ਤਾ ਜੋੜ ਕੇ ਉਹਦੇ ਭਾਣੇ 'ਚ ਰਹਿਣਾ, ਤੇ ਜੇ ਆਪਾਂ ਭਾਣੇ 'ਚ ਰਵਾਂਗੇ ਉਹ ਆਪਣੇ ਆਪ ਸੰਭਾਲ ਕਰੂਗਾ। ਬਾਬਾ ਜੀ, ਮੇਰਾ ਦੂਜਾ ਸਵਾਲ ਇਹ ਹੈ ਕਿ ਕਈ ਵਾਰ ਇਨਸਾਨ ਦੇ ਮਨ ਵਿੱਚ ਦੂਸਰੇ ਦੇ ਲਈ ਮਾੜੇ ਵਿਚਾਰ ਆ ਜਾਂਦੇ ਆ, ਤੇ ਫਿਰ ਉਹਨੂੰ ਸਡਨਲੀ ਅਹਿਸਾਸ ਹੁੰਦਾ ਕਿ ਮੈਨੂੰ ਇੱਦਾਂ ਸੋਚਣਾ ਨਹੀਂ ਸੀ ਚਾਹੀਦਾ, ਉਹਦੇ ਬਾਰੇ ਮਾੜੇ ਅਹਿਸਾਸ ਲਿਆਉਣੇ ਨਹੀਂ ਸੀ ਚਾਹੀਦੇ ਮਨ 'ਚ, ਤੇ ਬਾਬਾ ਜੀ ਕੋਲੋਂ ਮਾਫ਼ੀ ਮੰਗਦਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਉਹਦੇ ਲਈ ਗਲਤ ਸੋਚਿਆ, ਤੇ ਬਾਬਾ ਜੀ ਉਹਦੀਆਂ ਉਹ ਗਲਤੀਆਂ ਮਾਫ਼ ਕਰਦੇ? ਬੇਟਾ, ਸਿਰਫ ਸੋਚ ਦੇ ਨਾਲ ਕਰਮ ਨਹੀਂ ਬਣਦੇ। ਫਰਕ ਇੰਨਾ ਹੀ ਹੈ ਕਿ ਕਿਸੇ ਚੀਜ਼ ਨੂੰ ਵੀ ਆਪਾਂ ਬਾਰ ਬਾਰ ਸੋਚਾਂਗੇ ਨਾ, ਉਹ ਫਿਰ ਮਨ ਦੇ ਉੱਤੇ ਇੰਨਾ ਪ੍ਰਭਾਵ ਪਾ ਦਿੰਦੀ ਹੈ ਕਿ ਅੱਗੇ ਜਾ ਕੇ ਉਹੀ ਕਰਨੀ ਬਣ ਜਾਂਦੀ ਹੈ। ਤੇ ਜੇ ਆਪਾਂ ਨੂੰ ਪਹਿਲਾਂ ਹੀ ਅਹਿਸਾਸ ਹੋ ਗਿਆ ਆਪਾਂ ਮਾਫ਼ੀ ਮੰਗ ਲਈ, ਤਾਂ ਗੱਲ ਖਤਮ ਹੋ ਗਈ ਬੇਟਾ। ਬਾਬਾ ਜੀ, ਦਇਆ ਮਿਹਰ ਕਰਨ। ਰਾਧਾ ਸਵਾਮੀ ਬਾਬਾ ਜੀ, ਬਾਬਾ ਜੀ, ਮੇਰੀ ਲਾਈਫ ਮੈਂ ਬਹੁਤ ਜ਼ਿਆਦਾ ਉਤਾਰ ਚੜ੍ਹਾਵ ਆਏ ਹੈ, ਔਰ ਉਸਕੇ ਬਾਅਦ ਮੇਰਾ ਮਨ ਬਹੁਤ ਜ਼ਿਆਦਾ ਨੈਗੇਟਿਵ ਸੋਚਦਾ ਹੈ। ਬੇਟਾ, ਨੈਗੇਟਿਵ ਸੋਚੇਂਗੇ ਤੋ ਹਮਾਰੇ ਸਾਥ ਹੀ ਨੈਗੇਟਿਵ ਹੋਗਾ ਬੇਟਾ। ਸੋਚ ਤੋ ਹਮਾਰੀ ਹੈ ਨਾ, ਅਗਰ ਅੱਛਾ ਸੋਚੇਂਗੇ ਤੋ ਅੱਛਾ ਹੋਗਾ, ਮਨ ਮੇ ਨੈਗੇਟਿਵਿਟੀ ਰੱਖੇਂਗੇ ਤੋ ਨੈਗੇਟਿਵ ਹੋਗਾ ਬੇਟਾ। ਹਰ ਵਕਤ ਆਪਣੀ ਜ਼ਰੂਰਤ ਕੇ ਲਈ ਹਮੇ ਅੱਛਾ ਸੋਚਣਾ ਚਾਹੀਏ? ਹਰ ਵਕਤ ਮਨ ਮੇ ਦਹਿਸ਼ਤ ਸੀ ਰਹਤੀ ਹੈ, ਜੈਸੇ ਕੁਛ ਵੀ ਗਲਤ ਹੋਣੇ ਕੀ। ਨਹੀਂ, ਕਿਉਂ ਡਰਤੇ ਹੈ ਬੇਟਾ? ਅਗਰ ਇੱਕ ਵਾਰੀ ਕੋਈ ਗਲਤ ਚੀਜ਼ ਹੋ ਗਈ ਤੋ ਇਸਕਾ ਯੇ ਮਤਲਬ ਨਹੀਂ ਤੋ ਕਿ ਹਰ ਵਕਤ ਹੀ ਗਲਤ ਹੋਗਾ ਬੇਟਾ। ਅਬ ਸਾਥ ਮੇ ਕਈ ਚੀਜ਼ੇ ਅੱਛੀ ਵੀ ਹੋਈ ਹੈ ਤੋ ਉਨਕੇ ਉੱਪਰ ਹਮ ਕਿਉਂ ਨਹੀਂ ਧਿਆਨ ਦੇਤੇ ਬੇਟਾ? ਦੇਖੋ, ਇਨਸਾਨ ਕੋ ਮਾਲਿਕ ਨੇ ਇਤਨਾ ਦਿਆ ਹੈ ਜੋ ਅੱਛਾ ਹੈ, ਇਨਸਾਨ ਉਸਕੇ ਉੱਪਰ ਧਿਆਨ ਨਹੀਂ ਦੇਤਾ। ਅਗਰ ਇੱਕ ਚੀਜ਼ ਜ਼ਿੰਦਗੀ ਮੇ ਗਲਤ ਹੋ ਜਾਏ ਹਮ ਉਸਕੋ ਲੈ ਕੇ ਬੈਠ ਜਾਤੇ ਹੈ ਬੇਟਾ। ਤੋ ਹਰ ਵਕਤ ਬੇਟਾ ਜਿਸ ਚੀਜ਼ ਕੇ ਉੱਪਰ ਧਿਆਨ ਰੱਖੇਂਗੀ ਨਾ, ਪ੍ਰੋਬਲਮਸ ਕੇ ਉੱਪਰ ਧਿਆਨ ਰੱਖੇਂਗੀ, ਵੋ ਬੜਤੀ ਜਾਏਗੀ। ਅਗਰ ਹੱਲ ਕੇ ਉੱਪਰ, ਸੋਲਿਊਸ਼ਨ ਕੇ ਉੱਪਰ ਧਿਆਨ ਰੱਖੇਂਗੀ, ਜ਼ਰੂਰ ਉਸਕਾ ਹੱਲ ਮਿਲੇਗਾ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਯਹਾਂ ਬੁਲਾਨੇ ਕੇ ਲੀਏ, ਆਪਣੀ ਦਇਆ ਔਰ ਮਿਹਰ ਬਤਾਏ। ਬਾਬਾ ਜੀ, ਗੁਰੂ ਕੇ ਸੱਚੇ ਸ਼ੀਸ਼ੇ ਕੇ ਕਿਆ ਗੁਣ ਹੈ? ਤਿਆਗ, ਆਪਣਾ ਸਭ ਕੁਛ ਉਸਕੋ ਸਪੁਰਦ ਕਰ। ਮੇਰੇ ਬਾਬੀ, ਸੈਕਿੰਡ ਕੁਸ਼ਚਨ ਹੈ, ਇਸ ਮਾਰਗ ਮੇ ਸੇਵਾ ਕਾ ਕਿਆ ਮਹੱਤਵ ਹੈ ਔਰ ਸੇਵਾ ਕੈਸੀ ਹੋਣੀ ਚਾਹੀਏ? ਬੇਟਾ, ਸਭਸੇ ਬੜੀ ਸੇਵਾ ਤੋਂ ਭਜਨ ਬੰਦਗੀ ਹੈ। ਇਹ ਸੇਵਾ ਚਾਕਰੀ ਨਾਮ ਵਸੇ ਮਨ ਆਏ। ਬਾਹਰ ਕੀ ਸੇਵਾ ਤੋਂ, ਕਿਉਂਕਿ ਹਮਸੇ ਭਜਨ ਸਿਮਰਨ ਹੋਤਾ ਨਹੀਂ ਹੈ ਤੋ ਮਾਹੌਲ ਬਣਾਨੇ ਕੇ ਲੀਏ ਹਮ ਬਾਹਰ ਕੀ ਸੇਵਾ ਕਰਤੇ ਹੈ। ਬਾਹਰ ਕੀ ਸੇਵਾ ਕਰੇਂਗੇ, ਮਨ ਮੇ ਨਿਮਰਤਾ ਆਤੀ ਹੈ, ਮਨ ਝੁਕਨਾ ਸਿੱਖਤਾ ਹੈ, ਤਭੀ ਤੋ ਉਸਕੋ ਨਿਭਾ ਪਾਏਂਗੇ ਨਾ। ਮਗਰ ਸਭਸੇ ਬੜੀ ਸੇਵਾ ਤੋਂ ਭਜਨ ਬੰਦਗੀ ਹੈ। ਸਰ, ਨਾਮਦਾਨ ਕੀ ਬਖਸ਼ਿਸ਼ ਕਰਨਾ?